लो भी दोस्तों, मेरा नाम है अमरजीत सिंह अमर। मैं आस्ट्रेलिया तो आया हाँ, तो मैं पिंड पल्ली उच्ची दे विच हाँ। इस वेले मैं थानू पल्ली उच्ची दा जिहड़ा गुरद्वारा साहब तो असीं शुरू करदे हाँ, सारा पिंड दीआं थानू हौली हौली झाकियां दिखाणांगे। सब तो पहला मैं थानू दस दिआं कि जो मूवी बना रहा है वह जसकरण सिंह बहुत स्मार्ट बीबा इंटैलीजेंट मुंडा है, जिन्हें कल कैमरा लिया के ठीक किया। सब तो पहला दस दें कि जो गुरद्वारा उसारिया गया है पल्ली उच्ची दे विच पिंड दे विच, मैं भी इत्थे दा वासी हाँ। आ जिहड़ी साडे साडे सेवादार खड़े हन, ये साडी कमेटी ने बहुत सेवा की, बहुत मेहनत की है। तो साडे कोल हन अमरीक सिंह जी, इत्थे दे प्रधान हन, ते गुरनाम सिंह जी इत्थे दे सकत्तर हन, परमिंदर सिंह जी ये इत्थे दे खजानची हन, ते इन्हें बहुत सेवा की। बाकी साडे नाल बहुत सारे सेवादार खड़े हन जिहड़ा कि गुरद्वारा साहब विखे सारे काम करदे हन, क्लीनिंग करदे हन, बाहर अन्न पानी लियांदे हन, ते संगतां नूं लंगर छकांदे हन। सो अज दे मैं तुहानूं दस्सदा कि जिहड़ा पल्ली उच्ची पिंड हा पिंड है, इस दे विच 284 घर हन, 284 हाउसिंग टोटल। तो इहदी जिहड़ी पापूलेशन है 2011 दे विच जिहड़े सर्वे कीते सी गौरमेंट ने, उहदे मुताबक 1239 बंदे हैं टोटल। हो सकता उत्ते वध गया हो। दस दें कि इत्थे जिहड़े हरिजन हैं उन्हां दी पापूलेशन साढ़े नाल बहुत ज़्यादा है, तो जिहड़ी साढ़े इत्थे पढ़ाई है, लिटरेसी रेट जिहनूं कहिंदे आ, पे पढ़ाई साढ़े 75% बंदे पढ़े लिखे हैं पल्ली उच्ची दे विच। सब तो टॉप बंदा है पढ़िया है तरलोक सिंह, जिन्हें कि एम ए LLB की है, उस तो बाद होर लोगों ने BA की, ये की, वो किया, तो बहुत ही पढ़े लिखे लोग हैं और बहुत ही समझदार लोग हैं। मैं अमरीक सिंह नाल गल करांगा हुण। अमरीक सिंह जी सत श्री अकाल। अमरीक सिंह जी साढ़े गुरद्वारा साहब के प्रधान आ। अमरीक सिंह जी ये दसो कि यह जो गुरद्वारा किहड़े साल के उसारिया गया, कदों इहदी बिल्डिंग बनी, बोलो। 5 साल हो चुके हैं इस वेले, 5 साल घटा लो, जानी 2015 के बच्चे ये जरा गुरद्वारा साहब बिल्ड होया, जिन्होंने बहुत मेहनत की थी। पहला गुरद्वारा असं उत्थे बनाया सी अपने दोस्ते थानू, असी उन्होंने दर्शन करवाओगे। तो साडे सकत्तर साहब हैं बहुत ही नॉलेज वाले बंदे हैं, जिन्होंने आर्मी में 12-13 साल गुजारे, तो इन्हों बाणी की होर इंसानियत की, तो तुसी किसी भी टॉपिक ते इन्हां नाल गल कर लो, इन्हों बहुत नॉलेज है। तो इत्थे सवेरे ये लैक्चर भी देंदे हैं कि जिंदगी दे विच किस तरह जीना है, किदां असीं अच्छे इंसान बनना है। गुरनाम जी ये दसो तुसी किन्ने साल तो सकत्तर हो? मैं 76 तों सकत्तर दी सेवा कर रहा हां। वेरी नाइस। एक समय 3 साल वास्ते मैं दूजा पिछे रहा सी, ते 40 साल हो गए मेरे साथ ते सेवा कर रहा। अच्छा, ते की थोड़ी ड्यूटीज के दा जाने की करदे तुसी? तुसी परिवार ने ਮਾਨਾ ਵਾਲਾ ਜਗ੍ਹਾ ਵੀ ਸ਼ੀਸ਼ੀ ਦੇ ਨਾਂ ਸੀ, ਸੂਬੇਦਾਰ ਮੀਟਰ ਦਿੱਤੀ। ਤੇ ਜਿਹੜੀਆਂ ਦੁਕਾਨਾਂ ਇਹ ਗੁਰਦੁਆਰੇ ਸਾਹਿਬ ਦੀਆਂ? ਇਹ ਹੁਣ ਦੁਕਾਨ ਗੁਰਦੁਆਰਾ ਸਾਹਿਬ ਦੀ। ਤੇ ਤੁਸੀਂ ਤੁਹਾਨੂੰ ਕਿਰਾਇਆ ਦਿੰਦੇ ਆ? ਹਾਂ, ਕਿਰਾਇਆ ਦਿੰਦੇ। ਅੱਛਾ, ਜਿਹੜਾ ਕਿ ਗੁਰਦੁਆਰਾ। ਥੈਂਕ ਯੂ ਵੈਰੀ ਮੱਚ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮਿੰਦਰ ਜੀ, ਤੁਸੀਂ ਕਿੰਨੇ ਚਿਰ ਦੇ ਖਜ਼ਾਨਚੀ ਆ? 12 ਸਾਲ। ਬੜੀ ਮਿਹਨਤ ਕੀਤੀ ਖਜ਼ਾਨਚੀ ਜਾਣੀ, ਪੈਸੇ ਦੇ ਜ਼ਿੰਮੇਵਾਰ ਇਹ ਆ, ਜੇ ਕਿਸੇ ਨੇ ਕੋਈ ਚੀਜ਼ ਲੈਣੀ ਆ ਇਹਨਾਂ ਨੂੰ ਸਾਰਾ ਹਿਸਾਬ ਰੱਖਣਾ ਪੈਂਦਾ, ਸੌਖਾ ਕੰਮ ਨਹੀਂ ਹੈ। ਕਿ ਨਾਲ ਗੁਰਬੀਰ ਸਿੰਘ ਆ ਉਹ ਇੱਥੇ ਸੀਗੇ, ਅਤੇ ਇਹ ਦੋਨੋਂ ਰਲ ਕੇ ਬਹੁਤ ਹੀ ਕੰਮ ਕਰਦੇ ਹਨ। ਹਾਂਜੀ, ਇੱਕ ਅਕਾਊਂਟ ਕੈਸ਼ੀਅਰ। ਹਾਂਜੀ, ਅਕਾਊਂਟ ਕੈਸ਼ੀਅਰ। ਹਾਂਜੀ, ਅਕਾਊਂਟ ਕੈਸ਼ੀਅਰ ਉਹ ਕਹਿਣਾ ਬਲਰਾਮ ਸਿੰਘ। ਹਾਂ, ਅਜੀਤ ਸਿੰਘ ਜੋਗੀ। ਹਾਂ ਹਾਂ, ਠੀਕ ਆ। ਅਤੇ ਅਮਰੀਕ ਸਿੰਘ ਨਮਿਸ਼ਰੀਆ। ਠੀਕ ਠੀਕ, ਹਾਂਜੀ, ਸਾਰਿਆਂ ਨੂੰ ਸਭ ਵਿਚਾਰ ਇਹਦੇ ਵਿਚਾਰ। ਹਾਂ, ਅਤੇ ਬਾਕੀ ਹੈ ਸਾਡੇ ਸੇਵਾਦਾਰਾ, ਤੂੰ ਬੇਟੇ ਕੀ ਕਰਦਾ? ਸੇਵਾ ਕਰਦਾ ਗੁਰਦੁਆਰੇ? ਆ ਵੀ ਮੁੰਡਾ ਮੈਂ ਕੱਲ੍ਹ ਬਹੁਤ ਸੇਵਾ ਕਰਦਾ ਤੁਹਾਡੇ ਘਰ। ਤਾਂ ਤੁਸੀਂ ਇੱਥੇ ਕੀ ਸੇਵਾ ਕਰਦੇ? ਲੰਗਰ ਹਾਲ ਸਾਰਾ
ਤੇ ਤੁਸੀਂ ਬੇਟੇ ਤੇ ਤੁਸੀਂ ਮਲਕੀਤ ਸਿੰਘ ਮਲਕੀਤ ਸਿੰਘ ਦਾ ਬਹੁਤ ਸੇਵਾ ਅੱਛਾ ਤੇ ਸਰਬਜੀਤ ਵੀ ਸੇਵਾ ਕਰਦੇ ਸੀ ਲਓ ਜੀ ਮੈਂ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਹਨਾਂ ਨੇ ਸਾਨੂੰ ਥੋੜ੍ਹਾ ਟਾਈਮ ਦਿੱਤਾ ਅੱਲਾ ਹੁਣ ਮੈਂ ਤੁਹਾਨੂੰ ਗੁਰਦੁਆਰੇ ਦੀਆਂ ਦੋ ਚਾਰ ਝਲਕੀਆਂ ਦਿਖਾਉਂਦਾ ਹਾਂ ਕਿ ਸਾਡਾ ਲੰਗਰ ਹਾਲ ਕਿੱਥੇ ਆ ਅਤੇ ਲੰਗਰ ਜਿਹੜਾ ਹਾਲ ਉੱਥੇ ਛਕਦੇ ਕਿੱਦਾਂ ਆ ਅਤੇ ਗੁਰਦੁਆਰਾ ਸਾਹਿਬ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਮੱਚ ਲਓ ਜੀ ਦੋਸਤੋ ਹੁਣ ਮੈਂ ਤੁਹਾਨੂੰ ਲਿਜਾ ਰਿਹਾ ਆਪਣੇ ਕਿਚਨ ਦੇ ਵਿੱਚ ਲੰਗਰ ਹਾਲ ਦੇ ਇਹ ਜਿਹੜਾ ਕਿਚਨ ਆ ਇਹਦੇ ਵਿੱਚ ਰਸੋਈ ਹੈ ਉੱਥੇ ਲਓ ਜੀ ਇਹ ਲੰਗਰ ਹਾਲ ਹੈ ਇੱਥੇ ਸਾਰਾ ਖਾਣਾ ਬਣਦਾ ਹੈ ਜੋ ਸੰਗਤਾਂ ਵਿੱਚ ਜਿਹੜਾ ਕਹਿੰਦੇ ਗੁਰੂ ਕਾ ਲੰਗਰ ਹੈ ਜਿਹੜਾ ਵੀ ਖਾਣਾ ਇੱਥੇ ਬਣਦਾ ਹੈ ਜੋ ਵੀ ਲੰਗਰ ਬਣਦਾ ਹੈ ਉਹ ਸੰਗਤਾਂ ਨੇ ਡੋਨੇਟ ਕੀਤਾ ਹੈ ਜਿੱਦਾਂ ਮਲਕੀਤ ਸਾਹਿਬ ਜਾਂ ਗੁਰਨਾਮ ਸਿੰਘ ਜਾਂ ਅਮਰੀਕ ਸਿੰਘ ਨੇ ਇਹਨੇ ਜਾ ਕੇ ਕਿਹਾ ਵੀ ਅੱਜ ਮੇਰਾ ਲੰਗਰ ਆ ਅਤੇ ਸਾਰੇ ਸੇਵਾਦਾਰ ਕੋਈ ਤਨਖਾਹ ਨਹੀਂ ਲੈਂਦਾ ਗੁਰੂ ਕਾ ਲੰਗਰ ਦੇਖ ਲਓ ਸਵੇਰ ਦੇ ਲੱਗੇ ਹੋਏ ਕੋਈ ਦੁਪਹਿਰ ਦਾ ਜੋ ਲੰਚ ਇੱਥੇ ਹੋਏਗਾ ਹੁਣ ਇਹ ਤੋਂ ਬਾਅਦ ਹੈ ਕਿ ਆਹ ਜਿਹੜਾ ਹਾਲ ਹੈ ਸੰਗਤਾਂ ਆ ਕੇ ਬਹਿੰਦੀਆਂ ਹਨ ਅਤੇ ਸੰਗਤਾਂ ਬਹਿ ਕੇ ਲੰਗਰ ਛਕਦੀਆਂ ਹਨ ਅਤੇ ਕਾਫੀ ਵੱਡਾ ਹਾਲ ਹੈ ਅਤੇ ਮੇਰਾ ਖਿਆਲ 200-300 ਬੰਦਾ ਬੈਠ ਜਾਂਦਾ ਹੈ ਅਤੇ ਨਾਲ ਨਾਲ ਇਹ ਬੈਂਚ ਰੱਖੇ ਹੋਏ ਹਨ ਤਾਂ ਕਿ ਜਿਹੜੇ ਲੋਕ ਬੈਠ ਨਹੀਂ ਸਕਦੇ ਆਪਣੀ ਹੈਲਥ ਪ੍ਰੋਬਲਮ ਕਰਕੇ ਥੱਲੇ ਨਹੀਂ ਬੈਠ ਸਕਦੇ ਉੱਥੇ ਇਹ ਬੈਠ ਸਕਦੇ ਹਨ ਕੁਦਰਤੀ ਲਾਈਟ ਆ ਰਹੀ ਇੱਥੇ ਬਿਜਲੀ ਘੱਟ ਵਰਤ ਆਹ ਜਿਹੜਾ ਜੀ ਗੁਰਦੁਆਰਾ ਮੋਹਰਾ ਸਾਹਿਬ ਆ ਸਾਡੇ ਕੋਲ ਪਾਠੀ ਸਿੰਘ ਆਉਂਦੇ ਹਨ ਜਾਂ ਸਾਡੇ ਕੋਲ ਸ਼ਬਦ ਕੀਰਤਨ ਵਾਲੇ ਹਨ ਉੱਥੇ ਉਹ ਰਾਤ ਰਹਿੰਦੇ ਹਨ ਬਾਕੀ ਇੱਥੇ ਪਹਿਲੇ ਗਿਆਨੀ ਜੀ ਰਹਿੰਦੇ ਹਨ ਹੁਣ ਥੋੜ੍ਹਾ ਬਾਹਰ ਹੋ ਗਿਆ ਅਤੇ ਥੱਲੇ ਜਿਹੜਾ ਹੈ ਇਹ ਪਬਲਿਕ ਟੋਇਲਟਸ ਹਨ ਜੇ ਲੇਡੀ ਬੰਦਿਆਂ ਦੇ ਅਤੇ ਬਾਥਰੂਮ ਵਗੈਰਾ ਪਬਲਿਕ ਟੋਇਲਟ ਜਾਂ ਬਾਥਰੂਮ ਵਗੈਰਾ ਹਨ ਅਤੇ ਜੇ ਸੇਵਾਦਾਰਾਂ ਨੇ ਨਹਾਉਣਾ ਹੈ ਜਾਂ ਟੋਇਲਟ ਜਾਣਾ ਹੈ ਉਹ ਇੱਥੇ ਜਾ ਸਕਦੇ ਹਨ ਅਤੇ ਆਹ ਤੁਹਾਡਾ ਮੋਹਲਾ ਗੇਟ ਦੀ ਗੱਲ ਜੀ ਇਸ ਗੇਟ ਦੇ ਉੱਤੋਂ ਅਤੇ ਇੱਥੋਂ ਤੁਸੀਂ ਗੁਰਦੁਆਰਾ ਸਾਰਾ ਦੇਖ ਸਕਦੇ ਹੋ ਅਤੇ ਇੱਥੋਂ ਲੋਕਾਂ ਜਿਹੜੇ ਸਾਡੀਆਂ ਸੰਗਤਾਂ ਹਨ ਇੱਥੋਂ ਜਾਂਦੀਆਂ ਹਨ ਸੜਕ ਦੇ ਮੈਂ ਸਾਹਮਣੇ ਖੜਾ ਇਹ ਸਿੱਧੀ ਬੈਂਸਾਂ ਭੂਤਾਂ ਵਿੱਚ ਜਾ ਕੇ ਚੰਡੀ ਜੀ ਸਾਹਿਬ ਜੋ ਮੇਨ ਰੋਡ ਹੈ ਸ਼ਹੀਦ ਭਗਤ ਸਿੰਘ ਹੈ ਉਹਦੇ ਪਿੰਡ ਜਾਂਦੀ ਹੈ ਜੇ ਇੱਥੇ ਰਾਈਟ ਲੈ ਲਈਏ ਆਹ ਚਿੱਕੀ ਪੱਲੀ ਦੀ ਜਾਂਦੀ ਹੈ ਚਿੱਕੀ ਪੱਲੀ ਤੋਂ ਅਗਾਂਹ ਬੰਗਾ ਰੋਡ ਹੈ ਬੰਗਾ ਟੂ ਗੜ ਸ਼ੰਕਰ ਰੋਡ ਹੈ ਇਹ ਉੱਥੇ ਮੇਨ ਰੋਡ 'ਤੇ ਜਾਂਦੀ ਹੈ ਅਤੇ ਆਹ ਜਿਹੜੀ ਸੜਕ ਹੈ ਇਹ ਜਾਂਦੀ ਹੈ ਨਵਾਂ ਸ਼ਹਿਰ ਹਾਂਜੀ ਅਤੇ ਇਹ ਹਰੀਚੰਦ ਜਿਹੜੇ ਆ ਉਹਨਾਂ ਦੇ ਢਾਬੇ ਉੱਪਰ ਨਿਕਲ ਕੇ ਉਹ ਇੱਥੇ ਜਾਂਦੀ ਹੈ ਅਤੇ ਇਹ ਜਿਹੜੀਆਂ ਦੁਕਾਨਾਂ ਦੀ ਅਸੀਂ ਗੱਲ ਕਰਦੇ ਸੀ ਇਹ ਜਿਹੜੀਆਂ ਦੁਕਾਨਾਂ ਹੈ ਇਹ ਗੁਰਦੁਆਰਾ ਸਾਹਿਬ ਦੀਆਂ ਹਨ ਅਤੇ ਇਹ ਕਿਰਾਏ 'ਤੇ ਦਿੱਤੀਆਂ ਹਨ ਜਿਹਦੇ ਨਾਲ ਗੁਰਦੁਆਰਾ ਸਾਹਿਬ ਨੂੰ ਕਾਫੀ ਇਨਕਮ ਹੁੰਦੀ ਹੈ ਅਤੇ ਟੋਟਲ ਤਿੰਨ ਟਾਈਮ ਪੇ ਕਰਕੇ ਇਹਨਾਂ ਨੂੰ ਪੈਸੇ ਦਿੰਦੇ ਹਨ ਇਹ ਵੀ ਇੱਕ ਗਲੀ ਹੈ ਜਿੱਥੇ ਸਾਡੇ ਬਹੁਤ ਸਾਰੇ ਵੀਰ ਉਹਨਾਂ ਦੇ ਘਰ ਹਨ ਜਿੱਦਾਂ ਉਹ ਬੰਦੇ ਇੰਗਲੈਂਡ ਗਏ ਹੋਏ ਹਨ ਜਾਂ ਹੋਰ ਸਾਡੇ ਕਾਫੀ ਵੀਰ ਇਸ ਗਲੀ 'ਚ ਰਹਿੰਦੇ ਹਨ ਗਲੀ ਦਾ ਪੂਰਾ ਸੀਨ ਦਿਖਾਲਦੇ ਕਿਉਂਕਿ ਜਦੋਂ ਲੋਕ ਬਾਹਰਲੇ ਮੁਲਕਾਂ ਜਾਂਦੇ ਹਨ ਦੇਖਦੇ ਹਨ ਕਿ ਸਾਡਾ ਘਰ ਇੱਥੇ ਖੈ ਅਤੇ ਉਹਨਾਂ ਨੂੰ ਬੜੀ ਖੁਸ਼ੀ ਮਿਲਦੀ ਹੈ ਸੀ ਲਓ ਜੀ ਆਹ ਜਿਹੜੀ ਗਲੀ ਆ ਸਿੱਧੀ ਪਿੰਡ ਨੂੰ ਜਾਂਦੀ ਹੈ ਉਦੋਂ ਜਾ ਕੇ ਅਸੀਂ ਖੱਬੇ ਮੁੜ ਕੇ ਪਿੰਡ ਦੇ ਵਿੱਚ ਗੋਰੇ ਖੂਹ ਵੱਲ ਨੂੰ ਜਾਵਾਂਗੇ ਸਿੱਧੀ ਮੇਨ ਗਲੀ ਆ ਜਿਹੜੀ ਕਿ ਗੁਰਦੁਆਰਾ ਸਾਹਿਬ ਤੋਂ ਆਉਂਦੀ ਆ ਅਤੇ ਅਸੀਂ ਸਾਰੇ ਉੱਧਰੋਂ ਆਏ ਹਾਂ ਅਤੇ ਅਸੀਂ ਜਾਂਦੇ ਜਾਂਦੇ ਤੁਹਾਨੂੰ ਜਿਹੜੇ ਪਿੰਡ ਦੇ ਸਾਰੇ ਘਰ ਦਿਖਾਵਾਂਗੇ ਅਤੇ ਕਿੱਥੇ ਕਿੱਥੇ ਸਾਡੇ ਵੀਰ ਰਹਿੰਦੇ ਹਨ ਹਰੇਕ ਦੇ ਅਲੱਗ ਅਲੱਗ ਘਰ ਹਨ ਅਤੇ ਇਸ ਤਰ੍ਹਾਂ ਤੁਹਾਨੂੰ ਇਸ ਚੀਜ਼ ਦੀ ਨੌਲੇਜ ਮਿਲੇਗੀ ਕਿ ਕੌਣ ਕਿੱਥੇ ਰਹਿੰਦਾ ਸਾਡੇ ਵੀਰ ਕਰਨੈਲ ਸਿੰਘ ਜੀ ਹਨ ਜਿਹੜੇ ਕਿ ਅਮਰੀਕਾ ਤੋਂ ਆਏ ਹਨ ਛੁੱਟੀਆਂ ਕੱਟਣ ਸਤਿ ਸ਼੍ਰੀ ਅਕਾਲ ਜੀ ਵੀਰ ਜੀ ਅਤੇ ਤੁਸੀਂ ਕਿੰਨਾ ਦੇਰ ਤੁਹਾਨੂੰ ਇੱਥੇ ਆਏ ਹੋ ਗਏ ਜੀ ਹੁਣ ਅਮਰੀਕਾ ਤੋਂ
ਦੋ ਮਹੀਨੇ ਨੂੰ ਛੁੱਟੀ ਲੰਬੀ ਕੱਟਣਾ ਸਾਡੇ ਅੰਗ ਨਹੀਂ ਤਿੰਨ ਹਫ਼ਤੇ ਆ ਕੇ ਚਲੇ ਗਏ ਅਤੇ ਬੜੇ ਬੀਬੇ ਬੰਦੇ ਆ ਆਪਣਾ ਬਹੁਤ ਆਪਣਾ ਕੰਮ ਕਰਦੇ ਪ੍ਰਸ਼ਾਦਾ ਕਰ ਸਕਦੇ ਆ ਕਿਸੇ ਦੀ ਵੀ ਇੱਥੇ ਪੋਲੀਟਿਕਸ ਵਿੱਚ ਨਹੀਂ ਆਉਂਦੇ ਜਾਣੀ ਪਿੰਡ ਦੇ ਜੋ ਵੀ ਮਾੜੀ ਮੋਟੀਆਂ ਗੱਲਾਂ ਹੋਵੇ ਆਪਣਾ ਖਾਧਾ ਪੀਤਾ ਸੌਂਗੇ ਮੈਂ ਵੈਰੀ ਨਾਈਸ ਪਰਸਨ ਅਸੀਂ ਤਾਂ ਉਹਨੂੰ ਬਹੁਤ ਦੇਰ ਦੇ ਜਾਣੇ ਕਨੈਸ਼ ਹੈਗੀ ਹਾਂਜੀ ਕਿੱਦਾਂ ਲੱਗਿਆ ਤੁਹਾਨੂੰ ਪੰਜਾਬ ਮੁੜ ਕੇ ਆ ਕੇ ਪ੍ਰਧਾਨ ਸਾਹਿਬ ਅਮਰੀਕ ਸਿੰਘ ਦਾ ਸਤਿ ਸ਼੍ਰੀ ਅਕਾਲ ਜੀ ਤੇ ਸਾਨੂੰ ਗੁਰਦੁਆਰੇ ਉਹਨਾਂ ਨੂੰ ਬੁਲਾਇਆ ਸੀ ਤੇ ਉਹ ਤਾਂ ਹੁਣ ਚਲੋ ਗੁਰਦੁਆਰੇ ਸੇਵਾ ਕਰ ਰਹੇ ਆ ਕਾਫੀ ਸਤਿ ਸ਼੍ਰੀ ਅਕਾਲ ਥੈਂਕ ਯੂ ਵੈਰੀ ਮਚ ਆਹ ਜਿਹੜੀ ਗਲੀ ਆ ਜੀ ਸਾਡਾ ਫੋਟੋਗ੍ਰਾਫਰ ਜਿਹੜਾ ਜਸ ਕਰਨ ਇਹਦੇ ਘਰ ਵੀ ਜਾਂਦੇ ਆ ਸਾਡੇ ਬੜੇ ਭਰਾ ਰਹਿੰਦੇ ਉਹਦੇ ਸੁਭਾਵ ਸਿੰਘ ਅਤੇ ਇਹ ਉਹਨਾਂ ਦਾ ਘਰ ਇਹ ਛੋਟੀ ਛੋਟੀਆਂ ਪਿੰਡ ਦੀਆਂ ਗਲੀਆਂ ਉਹਨਾਂ ਦੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਜਦੋਂ ਉਸ ਵੇਲੇ ਕੋਈ ਵੀ ਕਾਰਾਂ ਨਹੀਂ ਹੁੰਦੀਆਂ ਸੀ ਸਾਰੇ ਲੋਕ ਸਾਈਕਲਾਂ 'ਤੇ ਜਾਂਦੇ ਸਨ ਇਸ ਕਰਕੇ ਜਿਹੜੇ ਘਰ ਛੋਟੇ ਬਣਾਏ ਗਏ ਸੀ ਕਾਰਾਂ ਬਾਅਦ ਵਿੱਚ ਆਈਆਂ ਇਸ ਕਰਕੇ ਆਲੇ ਦੁਆਲੇ ਘਰ ਰਹਿ ਗਏ ਅਤੇ ਬਣ ਗਏ ਅਤੇ ਕੋਈ ਗੱਡੀ ਨਹੀਂ ਸੀ ਇਹਦੇ ਅੰਦਰ ਆ ਸਕਦੀ ਅਤੇ ਇਸ ਕਰਕੇ ਛੋਟੀਆਂ ਜਿੱਦਾਂ ਇਟਲੀ ਅਤੇ ਬਾਹਰਲੇ ਦੇਸ਼ਾਂ 'ਚ ਵੀ ਚੱਲ ਜਾਵੇ ਉੱਥੇ ਹੀ ਇਹੀ ਹਾਲ ਹੈ ਕਿ ਉਹ ਪਹਿਲਾਂ ਕਾਰਾਂ ਦਾ ਬਹੁਤ ਬਹੁਤ ਬਾਹਰ ਬਾਅਦ ਵਿੱਚ ਆਈ ਹੈ ਇਸ ਕਰਕੇ ਇਹ ਗਲੀਆਂ ਬਹੁਤ ਨੈਰੋ ਅਤੇ ਛੋਟੀਆਂ ਕਹਿੰਦੇ ਹਨ ਲਓ ਜੀ ਆਹ ਜਿਹੜਾ ਗੁਰਦੁਆਰਾ ਸਾਹਿਬ ਤੁਹਾਨੂੰ ਮੋਹਰੇ ਦਿਖਾਲਦੇ ਹਾਂ ਇੱਥੇ ਜਦੋਂ ਅਸੀਂ ਛੋਟੇ ਹੁੰਦੇ ਸੀ ਇੱਥੇ ਇੱਕ ਛੋਟੀ ਜਿਹੀ ਖੂਹੀ ਹੁੰਦੀ ਸੀ ਖੂਹੀ ਦੇ ਨਾਲ ਉਹਨੇ ਇੱਕ ਚੜ੍ਹਾ ਬਣਾਇਆ ਸੀ ਚੜ੍ਹੇ ਦੇ ਕੀ ਸੀਗਾ ਜਿਹੜੇ ਵੀ ਪਿੰਡ ਦੇ ਪਸ਼ੂ ਵਗੈਰਾ ਆਪਣਾ ਪਾਣੀ ਪੀਂਦੇ ਸਨ ਅਤੇ ਜਿਹੜੀਆਂ ਜਨਾਨੀਆਂ ਸਨ ਖੂਹੀ ਤੋਂ ਉੱਤੇ ਆਪਣੀਆਂ ਗੜਬੀਆਂ ਜਾਂ ਆਪਣੀਆਂ ਗਾਗਰਾਂ ਲੈ ਕੇ ਜਾਂ ਆਪਣੇ ਘੜੇ ਲੈ ਕੇ ਇੱਥੋਂ ਪਾਣੀ ਭਰ ਕੇ ਸਾਰੇ ਪਿੰਡ ਨੂੰ ਸਪਲਾਈ ਹੁੰਦੀ ਸੀ ਉਸ ਵੇਲੇ ਨਲਕੇ ਬਹੁਤ ਘੱਟ ਸੀ ਤੋ ਇਸ ਕਰਕੇ ਹੁਣ ਤਾਂ ਉਹਦੀ ਖੂਹੀ ਜਿਹੜੀ ਆ ਉਹਦੇ ਉੱਤੇ ਬੰਦ ਕਰ ਦਿੱਤੀ ਪੋਰ ਦਿੱਤੀ ਤਾਂ ਕਿ ਹੁਣ ਖੂਹੀਆਂ ਦੀ ਲੋੜ ਨਹੀਂ ਇਹ ਜਾਣੀ ਪੁਰਾਣਾ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਇਹ ਉਸ ਸਮੇਂ ਦੀ ਹੈ ਬਾਕੀ ਦੋਸਤੋ ਆਹ ਜਿਹੜੀ ਗਲੀ ਹੈ ਇਹ ਜਾਂਦੀ ਛੱਪੜਵਾਂ ਨੂੰ ਜਾਂਦੀ ਇੱਥੇ ਬਹੁਤ ਸਾਰੇ ਘਰ ਹਨ ਜਿੱਦਾਂ ਸਾਡੇ ਪਰਮਿੰਦਰ ਸਿੰਘ ਖਜਾਨਚੀ ਸਾਹਿਬ ਹਨ ਇਹਨਾਂ ਦਾ ਵੀ ਘਰ ਇੱਧਰ ਹੈ ਇਹਨਾਂ ਦਾ ਬ੍ਰਦਰ ਹੈ ਹੋਰ ਬਹੁਤ ਸਾਰੇ ਘਰ ਹਨ ਜਿਹੜੇ ਕਿ ਸਾਡੇ ਵੀਰ ਉੱਥੇ ਰਹਿੰਦੇ ਹਨ ਆਹ ਜਿਹੜਾ ਘਰ ਹੈ ਜਿੱਥੇ ਛੋਟਾ ਘਰ ਹੈ ਇੱਥੇ ਛੋਟਾ ਦਰਵਾਜ਼ਾ ਹੈ ਇਹ ਸਾਡੇ ਜਿਹੜੇ ਖਜਾਨਚੀ ਹਨ ਗੁਰਦੁਆਰਾ ਸਾਹਿਬ ਦੇ ਗੁਰਮੀਤ ਸਿੰਘ ਇਹਨਾਂ ਦੇ ਪਿਤਾ ਜੀ DSP ਰਹੇ ਹਨ ਅਤੇ ਗੁਰਮੀਤ ਸਿੰਘ ਵੀ ਬਹੁਤ ਪੜ੍ਹੇ ਲਿਖੇ ਹਨ ਇਹ ਵੀ ਗੁਰਦੁਆਰਾ ਸਾਹਿਬ ਵਿਖੇ ਬਹੁਤ ਹੀ ਸੇਵਾ ਕਰਦੇ ਹਨ ਇਹਦੀ ਇੰਟਰੋਡਕਸ਼ਨ ਦੇ ਦਾਂਗੇ ਆਹ ਜਿਹੜਾ ਗੁਰਦੁਆਰਾ ਸਾਹਿਬ ਆ ਇੱਥੇ 1908 ਦੇ ਵਿੱਚ ਇਸ ਜਗ੍ਹਾ ਜਿਹੜੀ ਪਿੱਤਾਂ ਘੁੱਟ ਕੇ ਗੁਰਦੁਆਰਾ ਬਣਾਉਂਦੇ ਉਸ ਵੇਲੇ ਇੱਥੇ ਇੱਕ ਸਰਾਂ ਸੀ ਜਿਹਦੇ ਵਿੱਚ ਕਿ ਲੋਕ ਆ ਕੇ ਠਹਿਰਦੇ ਸਨ ਉਹ ਤੋਂ ਬਾਅਦ ਸਰਦਾਰ ਸੁਚੇਤ ਸਿੰਘ ਸਰਪੰਚ ਨੇ ਇਹ ਗੁਰਦੁਆਰਾ ਸਾਰਿਆ 1968 ਦੇ ਵਿੱਚ ਜਦੋਂ 1968 ਦੇ ਵਿੱਚ ਅਸੀਂ ਛੋਟੇ ਛੋਟੇ ਹੁੰਦੇ ਸੀ ਮਲਕੀਤ ਹੋਣੀ ਸਾਰੇ ਅਸੀਂ ਰਲ ਕੇ ਇੱਥੇ ਬਜਰੀ ਘੁੱਟ ਕੇ ਪਾਉਂਦੇ ਸੀ ਤਾਂ ਕਿ ਇਹ ਗੁਰਦੁਆਰਾ ਉਸ ਵੇਲੇ ਸਾਰਿਆ ਗਿਆ ਅਤੇ ਉਦੋਂ ਬਾਅਦ ਇਹ ਗੁਰਦੁਆਰਾ ਬਹੁਤ ਛੋਟਾ ਹੋ ਗਿਆ ਜਦੋਂ ਗੁਰਦੁਆਰਾ ਛੋਟਾ ਹੋ ਗਿਆ ਸੰਗਤਾਂ ਵੱਧ ਗਈਆਂ ਅਤੇ ਫਿਰ ਅਸੀਂ ਜਿਹੜਾ ਤੁਹਾਨੂੰ ਪਹਿਲਾਂ ਗੁਰਦੁਆਰਾ ਸਾਹਿਬ ਦਿਖਾ ਲਿਆ ਸੀ ਤਾਂ ਸਾਨੂੰ ਉੱਥੇ ਪਹੁੰਚਣਾ ਪਿਆ ਅਤੇ ਇਹ ਸੀ ਸਾਡਾ ਪੁਰਾਣਾ ਗੁਰਦੁਆਰਾ ਇਸ ਵੇਲੇ ਗੌਰਮੈਂਟ ਵੱਲੋਂ ਇੰਨੀ ਪੈਸੇ ਲੈ ਕੇ ਜਿਮ ਬਣਾਈ ਆ ਲੇਡੀਜ਼ ਲਈ ਤਾਂ ਜਨਾਨੀਆਂ ਜਿਹੜੀਆਂ ਰਾਜੀ ਖੁਸ਼ੀ ਰਹਿਣ ਆਪਣੀ ਸਿਹਤ ਬਣਾ ਸਕਣ ਇਹਦੇ ਅੰਦਰ ਕਾਫੀ ਸਮਾਨ ਪਿਆ ਮੇਰੇ ਕੋਲ ਚਾਬੀ ਨਹੀਂ ਹੈ ਬਟ ਇਹਦੇ ਅੰਦਰ ਜਿਮ ਬਣਾਈਏ ਤਾਂ ਕਿ ਸਾਰੇ ਆਪਣੀ ਐਕਸਰਸਾਈਜ਼ ਕਰਕੇ ਆਪਣੀ ਸਿਹਤ ਠੀਕ ਰੱਖ ਆਹ ਜਿਹੜਾ ਘਰ ਹੈ ਇੱਥੇ ਮੇਰਾ ਜਨਮ ਹੋਇਆ ਹੈ ਅਤੇ ਆਈ ਵਾਜ਼ ਬੋਰਨ ਹੀਅਰ ਅਤੇ ਆਹ ਜਿਹੜਾ ਘਰ ਆ ਸਾਡੇ ਪਿਤਾ ਜੀ ਸੁਚੇਤ ਸਿੰਘ ਸਰਪੰਚ ਹੁੰਦੇ ਨਾਂ ਹੈ ਰਾਲਾ ਸਿੰਘ ਹੌਲਦਾਰ ਇਹ ਜਿਹੜੀ ਬ੍ਰਿਟਿਸ਼ ਆਰਮੀ ਸੀ ਉਹਦੇ ਵਿੱਚ ਹੌਲਦਾਰ ਸਨ 1946 ਦੇ ਵਿੱਚ ਇਹ ਘਰ ਬਣਿਆ ਸੀ ਬਣਿਆ ਹੈ ਅਸੀਂ ਇਸ ਘਰ ਨੂੰ ਇਸ ਤਰ੍ਹਾਂ ਪ੍ਰਿਜ਼ਰਵ ਕੀਤਾ ਹੈ ਕਿ ਜਿਹੜੇ ਪੁਰਾਣੇ ਘਰ ਆ ਲੋਕਾਂ ਨੇ ਢਾਹ ਢਾਹ ਕੇ ਸਿੱਧੀਆਂ ਕੰਧਾਂ ਬਣਾ ਦਿੱਤੀਆਂ ਅਸੀਂ ਇਹ ਘਰ ਨੂੰ ਸਾਂਭ ਕੇ ਰੱਖਿਆ ਹੈ ਤਾਂ ਕਿ ਇੱਥੇ ਪਤਾ ਲੱਗੇ ਕਿ ਪੁਰਾਣੇ ਘਰ ਕਿੱਦਾਂ ਦੇ ਹੁੰਦੇ ਇਸੇ ਕਰਕੇ ਜਿਹੜਾ ਮੋਹਰਲਾ ਦਰਵਾਜ਼ਾ ਵੀ ਅਸੀਂ ਉਹੀ ਰੱਖਿਆ ਹੈ ਨਵਾਂ ਵੀ ਲਵਾ ਸਕਦੇ ਸੀ ਤਾਂ ਇਹਨਾਂ ਚੀਜ਼ਾਂ ਦੀ ਬਹੁਤ ਕੀਮਤ ਹੈ ਅਤੇ ਕਿ ਕਈ ਵਾਰੀ ਮੈਨੂੰ ਪਤਾ ਲੱਗਾ ਹੈ ਕਿ ਬਾਹਰਲੇ ਪਿੰਡਾਂ ਤੋਂ ਜਿਹੜੇ ਲੋਕ ਅਮਰੀਕਾ ਜਾਂ ਆਸਟ੍ਰੇਲੀਆ ਜਾਂ ਕਨੇਡਾ ਜਾਂ ਇੰਗਲੈਂਡ ਰਹਿੰਦੇ ਹਨ ਇਸ ਘਰ ਮੂਹਰੇ ਆ ਕੇ ਆਪਣੀਆਂ ਫੋਟੋਆਂ ਖਿਚਾਉਂਦੇ ਹਨ ਅਤੇ ਇਸ ਕਰਕੇ ਇਹ ਜਿਹੜਾ ਘਰ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਇਹ ਮੇਰਾ ਘਰ ਹੈ ਬਟ ਇਹ ਸਾਰਾ ਸਾਂਝਾ ਘਰ ਹੈ ਜਿਹੜੀ ਸਾਰੇ ਪਿੰਡ ਦਾ ਹੀ ਹੈ ਅਸੀਂ ਇਸ ਕਰਕੇ ਚੀਜ਼ਾਂ ਰੱਖੀਆਂ ਲੋਕ ਦੇਖ ਸਕਣ ਕਿ ਜਿਹੜੇ ਪਿਛਲੇ ਜ਼ਮਾਨੇ ਦੇ ਵਿੱਚ ਜਿਹੜੇ ਘਰ ਕਿੱਦਾਂ ਸੀ ਉਹ ਜਿਹੜੇ ਪੁਰਾਣੀ ਲੱਕੜੀ ਪੁਰਾਣੇ ਜਿਹੜੇ ਆ ਜਿਹੜੇ ਹੁਣ ਤਾਂ ਬਣਾਉਂਦਾ ਨਹੀਂ ਕਿਹਾ ਜਿਹੜੇ ਚੀਜ਼ਾਂ ਬਣਾਈਆਂ ਇਸ ਕਰਕੇ ਨਹੀਂ ਰੱਖਿਆ ਹੈ ਅਤੇ ਲਓ ਜੀ ਦੂਸਰੀ ਗੱਲ ਆ ਮਲਕੀਤ ਸਿੰਘ ਦਾ ਹੈ ਅਤੇ ਮਲਕੀਤ ਸਿੰਘ ਹੁਣੀ ਇੱਥੇ ਜੰਮੇ ਪੜੇ ਅਸੀਂ ਵੀ ਇੱਥੇ ਸੀ ਇਹ ਛੋਟਾ ਜਿਹਾ ਹੁੰਦਾ ਸੀ ਮੈਂ ਤਾਂ ਮਲਕੀਤ ਅਤੇ ਅਸੀਂ ਇਕੱਠੇ ਜਿੱਦਾਂ ਕਹਿੰਦੇ ਮੱਝਾਂ ਵੀ ਚਾਰਦੇ ਰਹੇ ਹਾਂ ਅਤੇ ਆ ਪਰਮਿੰਦਰ ਸਾਡੇ ਅਜੇ ਵੀਰ ਜੀ ਇੱਧਰ ਸਾਰੇ ਕੋਈ ਨਹੀਂ ਅਤੇ ਇੱਥੇ
ਜੰਮੇ ਪਲੇ ਅਸੀਂ ਅਤੇ ਆ ਸਾਡੇ ਪਰਿਵਾਰ ਇਹ ਵੀ ਇਹਨਾਂ ਦੇ ਡੈਡੀ ਸਾਡੇ ਬਹੁਤ ਅੱਛੇ ਦੋਸਤ ਹਨ। ਆਹ ਜਿਹੜਾ ਮਲਕੀਤ ਸਿੰਘ ਅਕਾਲ ਸਿੰਘ ਦੀ ਮਾਤਾ ਇਹਨਾਂ ਦੇ ਪਿਤਾ ਜੀ ਦਵਿੰਦਰ ਸਿੰਘ ਜੀ ਹੀ ਵਾਜ਼ ਇਨ ਦਾ ਪੁਲਿਸ ਦਿੱਲੀ ਵਿੱਚ ਰਹੇ। ਇਹਨਾਂ ਦੀ ਮਾਤਾ ਬੀਬੀ ਬੈਂਤ ਕੌਰ, ਸਾਡੀ ਬੀਬੀ ਦਾ ਵੀ ਬੈਂਤ ਕੌਰ ਸੀ ਇਕੱਠੀ ਆ ਰਲ ਮਿਲ ਕੇ ਸਾਰੀਆਂ। ਇਹਨਾਂ ਦੀ ਮਾਤਾ ਜੀ ਬੀਬੀ ਤੇਵ ਕੌਰ ਅਤੇ ਬਹੁਤ ਸਾਰੀਆਂ ਲੇਡੀ, ਮੈਨੂੰ ਸਾਰੇ ਨਾਂ ਤਾਂ ਯਾਦ ਨਹੀਂ, ਤਾਂ ਗੁੱਸਾ ਨਾ ਕਰਿਓ, ਅਤੇ ਸਾਰੇ ਨਾਂ ਤਾਂ ਯਾਦ ਨਹੀਂ। ਸਾਰੀਆਂ ਰਲ ਮਿਲ ਕੇ ਬੜੇ ਪਿਆਰ ਦੇ ਨਾਲ ਰਹਿੰਦੀਆਂ ਸੀ। ਅਸੀਂ ਛੋਟੇ ਛੋਟੇ ਸੀ, ਮਲਕੀਤ ਸਿੰਘ ਪਤਾ ਕਿ ਅਸੀਂ ਇਕੱਠੇ ਪੜ੍ਹਦੇ ਸੀ ਬਹਿ ਕੇ ਦਸਵੀਂ ਜੋ ਵੀ ਅਸੀਂ ਪੜ੍ਹੇਗਾ। ਅਤੇ ਇਸ ਸਾਡੇ ਮਲਕੀਤ ਸਿੰਘ ਦਾ ਜਿਹੜੇ ਆਸਟ੍ਰੇਲੀਆ ਵੀ 10 ਸਾਲ ਲਾ ਕੇ ਹਨ, ਬੜੀ ਦੁਨੀਆ ਕਮੇ, ਬੜੀ ਨੌਲੇਜ ਵਾਲੇ ਬੰਦੇ ਹਨ, ਬਹੁਤ ਸਮਝ ਹੈ ਅਤੇ ਇਹ ਸੇਵਾ ਬਹੁਤ। ਅਤੇ ਸਾਡੇ ਅਮਰਜੀਤ ਸਿੰਘ ਬਹੁਤ 40 ਸਾਲ ਹੋ ਗਏ ਇਹਨਾਂ ਨੂੰ ਆਸਟ੍ਰੇਲੀਆ 'ਚ ਰਹਿੰਦਿਆਂ ਨੂੰ, ਇਹਨਾਂ ਦੀ ਬੜੀ ਮਿਹਰਬਾਨੀ। ਜੋ ਵੀ ਇਹ ਗਏ ਜਿਹਨਾਂ ਦਾ ਸੁਭਾਅ ਉੱਦਾਂ ਪੁਰਾਣਾ ਸੀ ਨਾ, ਜਿੱਦਾਂ ਬਿਲਕੁਲ ਉਹੀ ਆ, ਕਈ ਲੋਕ ਬਾਹਰ ਜਾ ਕੇ ਬਦਲ ਜਾਂਦੇ ਆ, ਹੈ ਲੇਕਿਨ ਇਹ ਬਦਲੇ ਨਹੀਂ, ਬੱਚਿਆਂ ਨਾਲ ਉਹੀ ਸੁਭਾਅ, ਉਹੀ ਇਹਨਾਂ ਦੀ ਜਾਣੀ ਆਦਤ ਸਾਰੀ ਉਹਨਾਂ ਦੀ ਪੂਰੀ ਬਹੁਤ ਵਧੀਆ। ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ, ਸਾਰੇ ਪਿੰਡ ਵੇ ਦੀ ਬੜੇ ਖੁਸ਼ ਹੁੰਦੇ ਆ ਇਹਨਾਂ ਦੇ ਦੇਖ ਕੇ। ਤਾਂ ਅਸੀਂ ਯਾਤਰਾ ਵਾਸਤੇ ਵੀ ਗਏ ਸੀ, ਜਨਾਨੀਆਂ ਇਹਨਾਂ ਨੂੰ ਦੁਬਾਰਾ ਫਿਰ ਬੋਲਦੀਆਂ ਸਾਰੀਆਂ, ਕਹਿੰਦੀਆਂ ਹੈ ਇਹਨਾਂ ਨੂੰ ਫਿਰ ਚਾਹੀਦਾ ਸਾਨੂੰ ਸਫ਼ਰ ਇੱਕ ਵਾਰੀ ਫਿਰ ਦਿਖਾ ਲੈਣਾ ਵੀ ਕਰੇਗਾ ਉੱਥੇ, ਪਰਮਾਤਮਾ ਕਰੇ ਜੇ ਸ਼ਾਇਦ ਹੋਵੇ ਤਾਂ ਅਸੀਂ ਫਿਰ ਜ਼ਰੂਰ ਕਿਤੇ ਆਨੰਦਪੁਰ ਸਾਹਿਬ ਜਾਂ ਹੋਰ ਕਿਤੇ। ਇਹ ਤਾਂ ਮਲਕੀਤ ਸਿੰਘ ਅਤੇ ਆਪਣੇ ਸਰਬਜੀਤ ਜੀ ਮੈਨੂੰ ਅੰਮ੍ਰਿਤਸਰ ਤੋਂ ਲੈਣ ਗਏ ਸੀ ਜੋਨੀ ਦਾ, ਬੜੀ ਖੁਸ਼ੀ ਹੋਈ ਮਿਲ ਕੇ, ਅਸੀਂ ਰਾਤ ਵਿੱਚ ਖਾਧੇ ਪੀਤੇ ਆਏ, ਕੋਈ ਗੱਲ ਨਹੀਂ। ਅਤੇ ਮੈਂ ਇਹਨਾਂ ਨੂੰ ਦੱਸਿਆ, ਸਾਡੇ ਬੱਚੇ ਹਨ, ਸਾਡੇ ਤਾਂ ਛੋਟੇ ਵੀ ਹਨ ਬੜੇ ਵੀ ਹਨ, ਅਸੀਂ ਮੈਂ ਤਾਂ ਇਹ ਸਮਝਦਾ ਜ਼ਿੰਦਗੀ ਦੇ ਵਿੱਚ ਇਨਸਾਨ ਨੂੰ ਇਨਸਾਨ ਹੀ ਰਹਿਣਾ ਚਾਹੀਦਾ, ਕਦੀ ਪੈਸੇ ਦਾ ਘਮੰਡ ਨਹੀਂ ਕਰਨਾ ਚਾਹੀਦਾ। ਜੇ ਤੁਸੀਂ ਜ਼ਿਆਦਾ ਸੁੰਦਰ ਹੋ ਜਾਂ ਬਿਊਟੀਫੁਲ, ਉਹਦਾ ਘਮੰਡ ਨਹੀਂ ਕਰਨਾ ਚਾਹੀਦਾ, ਕਦੀ ਤੁਹਾਡੇ ਕੋਲ ਜ਼ਿਆਦਾ ਪੜ੍ਹੇ ਲਿਖੇ ਉਹਦਾ ਘਮੰਡ ਨਹੀਂ ਕਰਨਾ। ਜ਼ਮੀਨ 'ਤੇ ਰਹੋ, ਜੋ ਵੀ ਇਨਸਾਨ ਹੈ ਉਹਦੀ ਕਦਰ ਕਰੋ। ਕੋਈ ਨਵੇਂ 'ਚ ਅੱਗੇ ਪੜ੍ਹਨਾ ਕੋਈ ਅਕਲ ਨਹੀਂ ਆ ਜਾਂਦੀ, ਤਾਜ਼ੇ ਲਾਣਾ ਕੋਈ ਅਕਲ ਨਹੀਂ ਆਉਂਦੀ, ਜੇ ਤੁਹਾਨੂੰ ਰਹਿਣਾ ਨਹੀਂ ਆਉਂਦਾ ਕੋਈ ਫਾਇਦਾ ਨਹੀਂ, ਇੰਨੇ ਪੈਸੇ ਕਮਾਉਂਦਾ। ਸਾਰਿਆਂ ਦੀ ਇੱਜ਼ਤ ਕਰੋ, ਰੱਬ ਨੇ ਇਨਸਾਨ ਬਣਾਇਆ ਕਿ ਸਾਰਿਆਂ ਨੂੰ ਬਰਾਬਰ ਸਮਝੋ, ਕਦੀ ਵੀ ਆਕੜ ਨਾ ਦਿਖਾ ਲਓ, ਇਹਦੇ ਨਾਲ ਸਾਰਾ ਜ਼ਿੰਦਗੀ ਤੁਹਾਡੀ ਅੱਛੀ। ਜਿਹੜੀ ਗਲੀ ਆ ਜੀ, ਇੱਥੇ ਸਾਡੇ ਅੰਕਲ ਅਮਰ ਸਿੰਘ ਜੀ ਰਹਿੰਦੇ ਸਨ, ਅਤੇ ਨਾਲ ਜਗਤ ਸਿੰਘ, ਬਾਬੂ ਜਗਤ ਸਿੰਘ ਜਿਹੜੀ ਕਿ ਆਰਮੀ ਸੀਗੀ, ਸੋਰੀ ਰੇਲਵੇ ਸੀ ਬਰਮਾ ਦੇ ਵਿੱਚ, ਉੱਥੇ ਇਹ ਗਾਰਡ ਸਨ ਜਦੋਂ ਅਸੀਂ ਛੋਟੇ ਸੀ। ਫਿਰ ਜਦੋਂ ਕਹਿੰਦੇ ਬੰਦਾ ਰਿਟਾਇਰ ਹੋ ਕੇ ਇੱਥੇ ਆ ਜਾਂਦਾ, ਇੱਥੇ ਆ ਕੇ ਫਿਰ ਗੁਰਦੁਆਰੇ ਸੈਕਟਰੀ ਰਹੇ, ਇਹਨੇ ਬੱਲਾਂ ਬੜੀਆਂ ਗੱਲਾਂ ਸੁਣਾਈਆਂ। ਅਤੇ ਇਹਨਾਂ ਦੇ ਲੜਕੇ ਆਪਣੇ ਕੁਲਦੀਪ ਸਿੰਘ ਅਤੇ ਅਮਰ ਸਿੰਘ ਦੇ ਲੜਕੇ ਜਗੀਰ ਸਿੰਘ ਸਨ, ਅਤੇ ਇਹ ਇਹਨਾਂ ਦੀ ਗਲੀ ਹੈ। ਇਹਨਾਂ ਦੀ ਮਾਤਾ ਜੀ ਬੀਬੀ ਕਰਮ ਕੌਰ ਹੁੰਦੀ ਸੀ, ਸਾਡਾ ਬਹੁਤ ਪਿਆਰ ਸੀ। ਜਦੋਂ ਮੈਂ 1976 ਵਿੱਚ ਇੱਥੇ ਮੈਂ ਵਿਆਹ ਕਰਾਇਆ, ਆਪਣੀ ਘਰਵਾਲੀ ਲੈ ਕੇ ਆਇਆ ਸੀ, ਇਹ ਵਿਚਾਰੇ ਨੇ ਰੋਜ਼ ਹੀ ਜੱਗ ਲੈ ਕੇ ਆਉਣਾ ਆਪਣੇ ਰਸ ਦਾ। ਜਿੱਥੇ ਸਾਡੀ ਭਾਬੀ ਦੇਵ ਕੌਰ ਸੀ, ਉਹਨੇ ਲੱਸੀ ਲੈ ਕੇ ਆਉਣੀ, ਮੈਨੂੰ ਇੰਨਾ ਬੜਾ ਮੱਖਣ ਜਦ ਸਕੂਲ ਪੜ੍ਹ ਜਾਂਦਾ ਸੀ। ਜਾਣੀ ਉਸ ਵੇਲੇ ਜਿਹੜਾ ਜ਼ਮਾਨਾ ਇੱਦਾਂ ਸੀ ਕਿ ਸਾਰੇ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ, ਇੱਦਾਂ ਨਹੀਂ ਪਏ ਇੰਨੇ ਪੈਸੇ ਇੰਨੇ ਪੈਸੇ, ਉਹ ਤਾਂ ਸਾਡੇ 20 ਰੁਪਏ ਤੱਕ ਜੱਗ ਪਾਣੀ ਦਾ ਗਲਾਸ ਨਹੀਂ ਦਿੰਦੇ, ਬਾਅਦ ਰਸ ਪੀ ਲਓ 20 ਰੁਪਏ ਮੰਗਦੇ ਸੀ। ਉਹ ਜ਼ਮਾਨੇ ਗਏ। ਅਤੇ ਸਾਡੇ ਗੁਰਦਿਆਲ ਸਿੰਘ ਹੁੰਦੇ ਸੀ ਇੱਥੇ, ਇੱਥੇ ਉਹ ਰਹਿੰਦੇ ਹੁੰਦੇ, ਅਸੀਂ ਉਹਨਾਂ ਦਾ ਕਮਰਾ ਸਾਨੂੰ ਚਾਬੀ ਦਿੱਤੇ ਸੀ, ਮੈਂ ਕੀਤਾ ਮਲਕੀਤ ਸਿੰਘ ਸੋਰੀ, ਅਸੀਂ ਇੱਥੇ ਇਕੱਠੇ ਪੜ੍ਹਦੇ ਹੁੰਦੇ ਸੀ। ਅਤੇ ਇਹਨਾਂ ਦੀ ਜਿਹੜੀ ਘਰਵਾਲੀ ਸੀ, ਕੀ ਤੁਹਾਡੀ ਮਾਂ ਦੀ ਸਖੀ ਭੈਣ ਸੀ? ਇਹਨਾਂ ਦੀ ਜਿਹੜੀ ਘਰਵਾਲੀ ਸੀ ਕਰਤਾਰ ਸਿੰਘ ਦੀ, ਉਹ ਹੁਣ ਇੰਗਲੈਂਡ ਰਹਿੰਦੇ ਆ, ਉਹਨਾਂ ਦੇ ਲੜਕੇ ਹਾਂ ਤਲੋਚਨ ਸਿੰਘ, ਉਹ ਇੰਗਲੈਂਡ ਚਲ ਗਏ ਆ ਅਤੇ ਕਰਤਾਰ ਸਿੰਘ ਉੱਥੇ ਚਲ ਗਏ ਹਨ। ਅਤੇ ਇਹ ਅਸੀਂ ਸਾਰੇ ਜਿਹੜਾ ਅਸੀਂ ਛੋਟੀ ਗਲੇ ਗਏ ਸੀ, ਉਹ ਜਗੀਰ ਸਿੰਘ ਆ, ਜਗੀਰ ਸਿੰਘ ਦਾ ਜਿਹੜਾ ਬ੍ਰਦਰ ਆ ਅਵਤਾਰ ਸਿੰਘ, ਉਹ ਉਹਨਾਂ ਦਾ ਇਹ ਘਰ ਹੈ, ਇੱਥੇ ਆਉਂਦੇ ਜਾਂਦੇ ਆ ਜਿੱਦਾਂ ਹੋਲੀਡੇ 'ਤੇ, ਕਹਿੰਦੇ ਛੁੱਟੀਆਂ 'ਤੇ। ਆਹ ਸਾਡਾ ਜਿਹੜਾ ਘਰ ਬਹੁਤ ਪੁਰਾਣਾ ਜੀ, ਸਾਡੇ ਅੰਕਲ ਬਤਨ ਸਿੰਘ ਹੀ ਹੁੰਦੇ ਸਨ, ਬਤਨ ਸਿੰਘ। ਅਤੇ ਉਹਨਾਂ ਦੀ ਘਰਵਾਲੀ ਦਾ ਕੀ ਨਾਂ ਸੀ ਉਹਨਾਂ? ਹਾਂ ਪ੍ਰੀਤੋ, ਇੱਥੇ ਰਹਿੰਦੇ ਜਦੋਂ ਪੜ੍ਹਦੇ ਹੁੰਦੇ ਸੀ, ਉਹਨਾਂ ਦਾ ਮੁੰਡਾ ਗੁਰਨਾਮ ਹੁੰਦੇ ਗੁਰਨਾਮ। ਹਾਂ ਬਤਨ ਸਿੰਘ, ਇਹ ਘਰ ਇੱਥੇ ਕਾਫੀ ਇੱਥੇ ਰੌਣਕਾਂ ਲੱਗੀਆਂ ਹੁੰਦੀਆਂ ਸੀ, ਅਤੇ ਸਾਰੇ ਅਸੀਂ ਇਕੱਠੇ ਰਲ ਮਿਲ ਕੇ ਰਹਿੰਦੇ ਸੀ। ਆਹ ਜਿਹੜਾ ਘਰ ਸੀਗਾ ਸਾਡੇ ਮਹਿੰਦਰ ਸਿੰਘ ਦਾ, ਜਿਹੜਾ ਕਰਮ ਸਿੰਘ ਆ ਉਹਦਾ ਘਰ ਹੈ, ਜਾਣੀ ਉਹਦਾ ਲੜਕਾ ਮਹਿੰਦਰ, ਜਿਹੜਾ ਸੀ ਅਸੀਂ ਅਜੇ ਪਿਆਰ ਨਾਲ ਮਿੱਦੀ ਕਹਿੰਦੇ ਹਨ, ਸਾਡਾ ਪੜ੍ਹਦਾ ਹੁੰਦਾ ਸੀ। ਅਤੇ ਉਹਨਾਂ ਦਾ ਘਰ ਹੈ, ਮਿੰਦੀ ਵੀ ਹੁਣੇ ਇੰਗਲੈਂਡ ਤੋਂ ਆਇਆ ਹੈ, ਅਤੇ ਇਹ ਉਹਨਾਂ ਦਾ ਜਿਹੜਾ ਘਰ, ਇਹ ਜਿਹੜਾ ਜਗ੍ਹਾ ਆ, ਇੱਥੇ ਅਸੀਂ ਪੰਚਾਇਤ ਘਰ ਬਣਾਇਆ ਸੀ। ਬਹੁਤ ਦੇਰ ਦੀ ਗੱਲ ਹੈ, ਮੇਰਾ ਖਿਆਲ ਜਦੋਂ ਗੁਰਦੁਆਰਾ ਸਾਹਿਬ ਬਣਾਇਆ ਉਸ ਵੇਲੇ ਅਸੀਂ ਇੱਥੇ ਪੰਚਾਇਤ ਘਰ ਸੀ, ਮੂਹਰੇ ਲੱਗੇ ਸੀ। ਅਤੇ ਹੁਣ ਇੱਥੇ ਮੇਰਾ ਖਿਆਲ ਲੇਡੀਜ਼ ਦਾ ਕੁਛ ਬਣਾ ਰਹੇ ਹਨ, ਤਾਂ ਕਿ ਇੱਥੇ ਬੈਠ ਸਕਣ। ਅਤੇ ਇਹ ਦੱਸਦਾ ਕਿ ਇੱਥੇ ਜਿਹੜਾ ਗੋਰਾ ਖੋਹ ਹੁੰਦਾ ਸੀ, ਗੋਰੇ ਖੋਹ ਦੇ ਉੱਤੇ ਕੀ ਸੀ, ਬਹੁਤ ਸਾਰੀਆਂ ਲੱਗੀਆਂ ਹੁੰਦੀਆਂ ਘੇਲਦੀਆਂ, ਜਿਹੜੇ ਪਿੰਡ ਦੇ ਲੋਕ ਸੀ ਉਹ ਉੱਥੋਂ ਪਾਣੀ ਲੈਣ ਇੱਥੇ ਆਉਂਦੇ। ਜਿੱਦਾਂ ਤੁਹਾਨੂੰ ਖੂਹ ਹੀ ਦਿਖਾਲੀ ਆ, ਇੱਥੇ ਗੋਰਾ ਖੂਹ ਸੀ, ਲੋਕ ਆਪਣੀਆਂ ਗਾਗਰਾਂ ਜਾਂ ਆਪਣੇ ਘੜੇ ਉਹ ਚੀਜ਼ਾਂ ਇੱਥੋਂ ਭਰ ਕੇ ਲੈ ਕੇ ਜਾਂਦੇ ਸਨ। ਗੋਰਾ ਖੋਹ ਬਹੁਤ ਮਸ਼ਹੂਰ ਸੀ,
ਤੇ ਨਾਲੇ ਉਹਨਾਂ ਦਿਨਾਂ ਦੇ ਵਿੱਚ ਕੀ ਜਿਹੜਾ ਉਸ ਵੇਲੇ ਟੀ ਵੀ ਵਗੈਰਾ ਘੱਟ ਹੁੰਦੀ ਸੀ ਇੱਥੇ ਰਾਤ ਨੂੰ ਰਾਸ ਪੈਂਦੀ ਸੀ ਅਤੇ ਗਾਣੇ ਵਗੈਰਾ ਲੋਕਾਂ ਨੇ ਆਉਣਾ ਗਾਣਾ ਲੋਕਾਂ ਨੇ ਬਹਿ ਕੇ ਸਾਰਾ ਇਹ ਚੈੱਕ ਕਰਦੇ ਸੀ ਅਤੇ ਇਹ ਜਿਹੜਾ ਪਿੰਡ ਦਾ ਜਿਹੜਾ ਮਨੋਰੰਜਨ ਸੀ ਉਹ ਇੱਥੇ ਹੁੰਦਾ ਸੀ ਗੋਰਾ ਖੂਹ ਤੁਹਾਨੂੰ ਮੈਂ ਦੱਸਦਾ ਸਾਡਾ ਗੋਰਾ ਖੂਹ ਇੱਥੇ ਸੀ ਗੋਰੇ ਖੂਹ ਦੇ ਵਿੱਚ ਕੀ ਸੀਗਾ ਇੱਥੇ ਕੇਲੀਆਂ ਲੱਗੀਆਂ ਸੀ ਉਹਨਾਂ ਦਿਨਾਂ 'ਚ ਨਲਕੇ ਨਹੀਂ ਹੁੰਦੇ ਸੀ ਬਹੁਤ ਘੱਟ ਹੁੰਦੇ ਸੀ ਅਤੇ ਜਿੰਨੇ ਵੀ ਪਿੰਡ ਦੇ ਬੰਦੇ ਜਿੱਦਾਂ ਸਾਡੇ ਗੁਰਦੁਆਰਾ ਸਾਹਿਬ ਦੇ ਕੋਲ ਖੂਹ ਹੀ ਸੀ ਆਪਣੀਆਂ ਗਾਗਰਾਂ ਆਪਣੇ ਘੜੇ ਲੈ ਕੇ ਇੱਥੋਂ ਪਾਣੀ ਲੈ ਕੇ ਆਪਣੇ ਘਰਾਂ ਨੂੰ ਲਿਜਾਂਦੇ ਸਨ ਅਤੇ ਆਹ ਜਿਹੜੀ ਘਾਟੀ ਆ ਸਾਡੇ ਅੰਕਲ ਜਗਿੰਦਰ ਸਿੰਘ ਸੀ ਸਰਪੰਚ ਰਹੇ ਹਨ ਅਤੇ ਉਹਨਾਂ ਦੇ ਲੜਕੇ ਗੁਰਦਾਵਰ ਸਿੰਘ ਹਨ ਅਤੇ ਸਾਡੇ ਅਮਰਜੀਤ ਸਿੰਘ ਅਸੀਂ ਤਾਂ ਇਕੱਠੇ ਪੜ੍ਹਦੇ ਰਹੇ ਹਾਂ ਅਤੇ ਰਤਨ ਸਿੰਘ ਜੀ ਹੁੰਦੇ ਸਨ ਅਤੇ ਆਹ ਜਿਹੜੀ ਘਾਟੀ ਹੈ ਜੀ ਅਤੇ ਸੂਬੇਦਾਰ ਰਤਨ ਸਿੰਘ ਅਤੇ ਨਾਲ ਉੱਥੇ ਹਰੀ ਚੰਦ ਦੀ ਦੁਕਾਨ ਸੀ ਆਹ ਜਿਹੜੀ ਘਾਟੀ ਅਸੀਂ ਉੱਤੇ ਚੜ੍ਹਦੇ ਹਾਂ ਇਹ ਘਾਟੀ ਸਿੱਧੀ ਜਾਂਦੀ ਹੈਗੀ ਆ ਨਵਾਂ ਸ਼ਹਿਰ ਨੂੰ ਅਤੇ ਤੁਹਾਨੂੰ ਉੱਧਰੋਂ ਦੀ ਘੁਮਾ ਕੇ ਅਸੀਂ ਤੁਹਾਨੂੰ ਇੱਥੇ ਲਿਆਵਾਂਗੇ ਹੁਣ ਅਸੀਂ ਸਕੂਲ ਅਤੇ ਕੁਟੀਆ ਵੱਲ ਨੂੰ ਤੁਹਾਨੂੰ ਲੈ ਕੇ ਜਾਣਾ ਹੈ ਗੁਰਦਾਵਰ ਸਿੰਘ ਜੀ ਸਤਿ ਸ਼੍ਰੀ ਅਕਾਲ ਸਾਡੇ ਗੁਰਦਾਵਰ ਸਿੰਘ ਵੀਰ ਕਾਫੀ ਦੇਰ ਸਰਪੰਚ ਵੀ ਰਹੇ ਹਨ ਪਿੰਡ ਦੀ ਬਹੁਤ ਤਰੱਕੀ ਕੀਤੀ ਹੈ ਤੁਸੀਂ ਕਦੋਂ ਆਏ ਜੀ ਕੈਨੇਡਾ ਤੋਂ ਸਰ ਸਾਨੂੰ ਪਤਾ ਲੱਗਾ ਤੁਸੀਂ ਪਿੰਡ ਟੂਰਨਾਮੈਂਟ ਕਰਾ ਕਾਫੀ ਪੈਸੇ ਖਾਤੇ ਵੈਰੀ ਗੁੱਡ ਅਤੇ ਦੇਖੋ ਜੀ ਪਿੰਡ ਦੇ ਅਸੀਂ ਬੱਚਿਆਂ ਨੂੰ ਕਹਿੰਦੇ ਹਾਂ ਭਾਈ ਤੁਸੀਂ ਖੇਡੋ ਤੁਸੀਂ ਡਰੱਗਸ ਵਿੱਚ ਨਾ ਪਾਓ ਇਸ ਕਰਕੇ ਅਤੇ ਇਹਨਾਂ ਨੇ ਕੀਤਾ ਇੱਦਾਂ ਅਮਰਜੀਤ ਸਿੰਘ ਜੀ ਮੈਂ ਸੁਣਿਆ ਤੁਸੀਂ ਬਹੁਤ ਸੇਵਾ ਕੀਤੀ ਇਹ ਸਨ ਡਾਕਟਰ ਅਮਰਜੀਤ ਸਿੰਘ ਅਤੇ ਡਾਕਟਰ ਅਮਰ ਸਿੰਘ ਮੈਂ ਦੱਸਦਾ ਕਿ ਬਹੁਤ ਦੇਰ ਦੀ ਗੱਲ ਹੈ ਪਤਾ 1960 ਸਮਥਿੰਗ ਦੀ ਗੱਲ ਆ ਜਦੋਂ ਇਹ ਬਾਹਰੋਂ ਆਏ ਅਤੇ ਸਾਡੇ ਨਾਲ ਅਸੀਂ ਇਕੱਠੇ ਪੜ੍ਹਦੇ ਸੀ ਐਂਡ ਵੈਰੀ ਇੰਟੈਲੀਜੈਂਟ ਇਹ ਕ੍ਰਿਕਟ ਵੀ ਬਹੁਤ ਸੋਹਣੀ ਖੇਡਦੇ ਆ ਅਤੇ ਇਹਨਾਂ ਦਾ ਸੁਭਾਅ ਇੰਨਾ ਚੰਗਾ ਇਹਨਾਂ ਦੇ ਪਿਤਾ ਜੀ ਸਾਡੇ ਬਹੁਤ ਜਦੋਂ ਵੀ ਜਾਣਾ ਸਤਿ ਸ਼੍ਰੀ ਅਕਾਲ ਬੁਲਾਣੇ ਵਿਚਾਰੇ ਵੈਰੀ ਨਾਈਸ ਪੀਪਲ ਗੁਰਦੁਆਰਾ ਬਹੁਤ ਸੇਵਾ ਕਰਦੇ ਸੀ ਸਾਡੇ ਨਾਲ ਬਹੁਤ ਪਿਆਰ ਸੀ ਜਦੋਂ ਮੇਰੀ ਘਰ ਵਾਲੀ ਤੁਹਾਨੂੰ ਪਤਾ ਹੀ ਆਇਆ ਬਾਹਰੋਂ ਆਏ ਸੀ ਅਤੇ ਉਹਨੇ ਹੱਥ ਖੜ ਕੇ ਉਹਨੇ ਅੰਗਰੇਜ਼ੀ ਬੋਲਣੀ ਪਿੰਡ ਦੇ ਹੋਰ ਕਿਸੇ ਨੂੰ ਆਉਂਦੀ ਨਾ ਸੀ ਸੋ ਉਹਦੇ ਬਾਅਦ ਵੈਰੀ ਨਾਈਸ ਪੀਪਲ ਅਤੇ ਸਾਡੇ ਭਾਈ ਵੀਰ ਜੀ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਬਹੁਤ ਥੈਂਕ ਯੂ ਵੈਰੀ ਮੱਚ ਅਸੀਂ ਅੱਗੇ ਜਾ ਕੇ ਜਾਵਾਂਗੇ ਆਪਣਾ ਖੱਬੇ ਜਾ ਕੇ ਪੰਜਾਬ ਜਿਹੜਾ ਸਕੂਲ ਹੈ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਵੀਰ ਚਮਨ ਲਾਲ ਜੀ ਹਨ ਸਾਡੇ ਇਹਨਾਂ ਦੇ ਭਰਾ ਤਰਸੇਮ ਲਾਲ ਸਾਡੇ ਬਹੁਤ ਹੀ ਅੱਛੇ ਦੋਸਤ ਹਨ ਇਹ ਵੀ ਹਨ ਸਰਦਾਰ ਭਗਤ ਸਿੰਘ ਭਗਤੂ ਸਿੰਘ ਪਾਤਰਾ ਉਹ ਇਹਨਾਂ ਦੇ ਪਿਤਾ ਜੀ ਸਨ ਤੁਹਾਨੂੰ ਮੈਂ ਉੱਤੇ ਦੱਸਿਆ ਸੀ ਕਿ ਹਰੀਚੰਦ ਅਤੇ ਭਗਤ ਸਿੰਘ ਦੋਨੋਂ ਸਕੇ ਭਰਾ ਸਨ ਉਸ ਵੇਲੇ ਅਸੀਂ ਛੋਟੇ ਛੋਟੇ ਹੁੰਦੇ ਸਨ ਤਰਸੇਮ ਨਾਲ ਸਾਡੀ ਬਹੁਤ ਦੋਸਤੀ ਇਹਨਾਂ ਨਾਲ ਸਾਡੀ ਦੋਸਤੀ ਹੈਗੀ ਆ ਵੈਰੀ ਨਾਈਸ ਮੈਨ ਜੈਂਟਲਮੈਨ ਪੀਪਲ ਅਤੇ ਇਹ ਇਹਨਾਂ ਦੀ ਦੁਕਾਨ ਆ ਪਹਿਲਾਂ ਉੱਤੇ ਰਹਿੰਦੇ ਹੋਣ ਅਤੇ ਹੁਣ ਇਹ ਇੱਥੇ ਇਹਨਾਂ ਦਾ ਸੋਨੇ ਦਾ ਕੰਮ ਹੈ ਅਤੇ ਇੱਥੋਂ ਪਿੰਡੋਂ ਨੇ ਬਾਹਰ ਦੇ ਲੋਕ ਵੀ ਆ ਕੇ ਇਹਨਾਂ ਤੋਂ ਕੰਮ ਹੈ ਬੜਾ ਸਾਫ਼ ਸੁਥਰਾ ਕੰਮ ਕਰਦੇ ਹਨ ਅਤੇ ਬਹੁਤ ਇਮਾਨਦਾਰੀ ਨਾਲ ਇਹ ਕੰਮ ਕਰਦੇ ਹਨ ਤਰਸੇਮ ਸਿੰਘ ਜੀ ਤੁਹਾਡੀ ਦੁਕਾਨ ਕੋਈ ਨਹੀਂ ਤੁਹਾਡੇ ਰਿਕਾਰਡਿੰਗ ਤੁਹਾਡੀ ਦੁਕਾਨ ਕਿੰਨੀ ਦੇਰ ਹੋ ਗਈ ਖੋਲ੍ਹੀ ਨੂੰ 100 ਸਾਲ ਤੋਂ ਤੁਹਾਡੀ ਤਾਂ ਉਮਰ ਬਹੁਤ ਥੋੜ੍ਹੀ ਹੈ ਨਹੀਂ ਮੇਰੇ ਪਾਪਾ ਜੀ ਇੱਥੇ ਹੁੰਦੇ ਸੀ ਉਹ ਮੈਂ ਕਿਹਾ ਉੱਤੇ ਹੁੰਦੇ ਸੀ ਉੱਤੇ ਅੱਛਾ ਉੱਤੇ ਫਿਰ ਤੁਸੀਂ ਇੱਥੇ ਸ਼ਿਫਟ ਹੋਰ ਪਰਿਵਾਰ ਬੱਚੇ ਠੀਕ ਬਹੁਤ ਖੁਸ਼ੀ ਹੋਏ ਬੜੇ ਫਿਰ ਮਿਲਦੇ ਫਿਰ ਲੇਤਾ ਆਹ ਗਲੀ ਆਪਣੇ ਸ਼ੇਖ ਸਾਹਿਬ ਨੂੰ ਜਾਂਦੀ ਹੈ ਫਿਰ ਤੁਹਾਨੂੰ ਬਾਅਦ ਵਿੱਚ ਲੈ ਕੇ ਜਾਵਾਂਗੇ ਅਤੇ ਆਹ ਜਵਾਲਾ ਸਿੰਘ ਦਾ ਆਪਣੇ ਗੋਪੀ ਕੀਰਤਨ ਕੌਰ ਦਸ ਗੁਰਪ੍ਰੀਤ ਦਾ ਘਰ ਇਹ ਬਸੰਤ ਰਾਮ ਦਾ ਘਰ ਹੈ ਬਸੰਤ ਸਿੰਘ ਦਾ ਘਰ ਹੈ ਜੀ ਇਹਨਾਂ ਦੇ ਬੱਚੇ ਸਾਡੇ ਪੜ੍ਹਦੇ ਹਨ ਇੱਥੇ ਪਹਿਲਾਂ ਖੂਹ ਹੀ ਹੁੰਦੀ ਸੀ ਜਿਹੜੇ ਕਿ ਲੋਕ ਜਿੱਦਾਂ ਇੱਥੇ ਪਾਣੀ ਭਰਦੇ ਹਨ ਪਾਣੀ ਭਰਦੇ ਸਨ ਆਪਣੇ ਘਰਾਂ ਨੂੰ ਲਿਜਾਣ ਦੇ ਲਈ ਅਤੇ ਹੁਣ ਇੱਥੇ ਕੀ ਪੰਜਾਬ ਘਰ ਜੰਝ ਘਰ ਹੈ ਜਦੋਂ ਪਿੰਡ ਦੇ ਵਿੱਚ ਕੋਈ ਵੀ ਬਰਾਤ ਆਉਂਦੀ ਹੈ ਇੱਥੇ ਉੱਤਰਦੀ ਹੈ ਅਤੇ ਆਪਣਾ ਤਿਆਰ ਪਾ ਕੇ ਫਿਰ ਪ੍ਰਸ਼ਾਦੇ ਛਕ ਜਾਂਦੀ ਹੈ ਅਤੇ ਜੰਝ ਘਰ ਇਹ ਜਿਹੜੀ ਸੜਕ ਹੈ ਜੀ ਇਹ ਇੱਥੋਂ ਜਾਂਦੀ ਹੈਗੀ ਆਪਣੇ ਗੁਰਦੁਆਰਾ ਸਾਹਿਬ ਨੂੰ ਜਦੋਂ ਤੁਹਾਨੂੰ ਉੱਥੋਂ ਦਿਖਾ ਲਿਆ ਸੀ ਕਿ ਗੁਰਦੁਆਰਾ ਸਾਹਿਬ ਤੋਂ ਸਿੱਧੀ ਸੜਕ ਇੱਥੇ ਆਉਂਦੀ ਆ ਆਹ ਸਾਡਾ ਹਰਵੰਸ ਸਿੰਘ ਹੈ ਉਹਨਾਂ ਦੇ ਲੜਕੇ ਮੋਹਨ ਸਿੰਘ ਜਿਹੜੇ ਜਸਮੋਹਨ ਸਿੰਘ ਅਤੇ ਜਸਵੀਰ ਸਿੰਘ ਮੋਹਨ ਸਿੰਘ ਤਾਂ ਮੇਰੇ ਨਾਲ ਪੜ੍ਹਦਾ ਸੀ ਅਸੀਂ ਇਕੱਠੇ ਪੜ੍ਹਦੇ ਰਹੇ ਹਾਂ ਹੁਣ ਉਹ ਕੈਨੇਡਾ ਚਲੇ ਗਏ ਹਾਂ
ਤੇ ਆ ਗਲੀ ਜਾਂਦੀ ਨਵਾਂ ਸ਼ਹਿਰ ਤੇ ਮੁੜ ਕੇ ਆਵਾਂਗੇ ਅਸੀਂ ਸਕੂਲ ਚੱਲੇ ਹਾਂ ਤੇ ਉੱਥੇ ਆਦਰ ਨਾਲ ਲਓ ਜੀ ਪਿੰਡ ਦੇ ਵਿੱਚ ਵਿਕਾਸ ਇਸ ਤਰ੍ਹਾਂ ਹੋ ਰਿਹਾ ਕਿ ਉਹਨੇ ਕਿਹਾ ਗਵਰਨਮੈਂਟ ਨੇ ਕਿਹਾ ਕਿ ਜਿਹੜੀ ਆਪਣੀ ਪਲਾਸਟਿਕ ਹੈਗੀ ਆ ਇਸ ਡੱਬੇ ਦੇ ਵਿੱਚ ਸੁੱਟੋ ਜੋ ਵੀ ਤੁਹਾਡੇ ਪਲਾਸਟਿਕ ਦੀਆਂ ਬੋਤਲਾਂ ਜਾਂ ਬੈਗ ਆ ਇਸ ਡੱਬੇ ਦੇ ਵਿੱਚ ਦੇਖੋ ਦੇਖੋ ਸਾਡੇ ਲੋਕ ਸਮਝਦੇ ਨਹੀਂ ਆ ਆਹ ਦੇਖੋ ਇੱਧਰ ਪਲਾਸਟਿਕ ਦਾ ਕਿੱਦਾਂ ਗੰਦ ਪਾਇਆ ਕੋਈ ਕੇਅਰ ਨਹੀਂ ਕਰਦਾ ਕਿਉਂਕਿ ਇਨਵਾਇਰਮੈਂਟ ਫਰੈਂਡਲੀ ਬਣਾਉਣ ਦੇ ਲਈ ਜਿਹੜੀ ਪਲਾਸਟਿਕ ਆ ਇਹਦੇ ਵਿੱਚ ਜਾਣੀ ਬਹੁਤ ਜ਼ਰੂਰੀ ਹੈ। ਪਿੰਡ ਦੀ ਬੇਈ ਹੈ ਜਿਹੜੀ ਕਿ ਨਵਾਂਸ਼ਹਿਰ ਦੀ ਸ਼ੂਗਰ ਮਿਲ ਤੋਂ ਆ ਰਹੀ ਹੈ ਉਧਰੋਂ ਸਾਰਾ ਗੰਦ ਇੱਧਰ ਆਉਂਦਾ ਹੈ। ਪਹਿਲਾਂ ਬਹੁਤ ਦੇਰ ਦੀ ਗੱਲ ਹੈ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਆਹ ਜਿਹੜਾ ਪੁਲ ਬਹੁਤ ਛੋਟਾ ਸੀ ਅਤੇ ਗੌਰਮੈਂਟ ਨੇ ਕਹਿ ਕੇ ਇਹ ਪੁਲ ਬੜਾ ਬਣਾਇਆ ਤਾਂ ਕਿ ਲੋਕ ਲੰਘ ਸਕਣ ਅਤੇ ਸਾਡੇ ਪਿੰਡ ਦੇ ਪਦਵੰਤ ਅਤੇ ਵੀਰ ਬੈਠੇ ਹਨ ਇੱਥੇ ਇੰਜੋਏ ਕਰ ਰਹੇ ਧੁੱਪ ਸੇਕ ਰਹੇ ਹਨ ਅਤੇ ਇੱਧਰ ਸਾਡੇ ਦੇਖ ਲਓ ਇਹਨੇ ਆਹ ਜਿਹੜਾ ਕਿੱਦਾਂ ਸਾਡੇ ਪਿੰਡ ਨੂੰ ਗੰਦ ਇਹ ਸਾਰਾ ਨਵਾਂਸ਼ਹਿਰ ਤੋਂ ਆ ਰਿਹਾ ਹੈ ਅਤੇ ਇਸ ਕਰਕੇ ਪਿੰਡ ਦੇ ਵਿੱਚ ਜਿਹੜੇ ਸਮੈਲ ਆ ਜਾਂ ਇਨਵਾਇਰਮੈਂਟ ਫਰੈਂਡਲੀ ਵਾਲੀ ਕੋਈ ਗੱਲ ਨਹੀਂ ਹੈ ਅਤੇ ਸਾਰੇ ਗੰਦ ਪਿਆ ਹੈ ਅਤੇ ਜਿੰਨਾ ਮਰਜ਼ੀ ਕਹਿ ਲਓ ਕੋਈ ਵੀ ਆਪਣਾ ਪੱਤੇ 'ਚ ਸਮਾਨ ਚੱਕ ਕੇ ਬਾਹਰ ਨਹੀਂ ਛੱਡਦਾ। ਲਓ ਜੀ ਦੋਸਤੋ ਇਹ ਜਿਹੜੇ ਸਾਡੇ ਖੇਤ ਹਨ ਇੱਥੇ ਤੁਸੀਂ ਦੇਖਦੇ ਹੋ ਬੰਗਲੇ ਹਨ ਇੱਥੇ ਆਪਣਾ ਐਗਰੀਕਲਚਰ ਹੈ ਕੋਈ ਕਣਕ ਬੀਜੀ ਹੋ ਕੇ ਨਾ ਮਟਰ ਬੀਜੇ ਹੋਏ ਹਨ ਅਤੇ ਇੱਥੇ ਵੀ ਨਾਲ ਟਿਊਬਵੈਲ ਲੜ ਕੇ ਜਿਹੜਾ ਗੰਦਾ ਪਾਣੀ ਆਉਂਦਾ ਕਈ ਵਾਰੀ ਆਉਂਦਾ ਕਈ ਵਾਰੀ ਨਹੀਂ ਆਉਂਦਾ ਇਹ ਸਾਰਾ ਜਿਹੜਾ ਸ਼ੂਗਰ ਮਿਲ ਦਾ ਵਾਟਰ ਹੈ ਕਾਂਸੀਅਰ ਇੱਧਰੋਂ ਜਾ ਕੇ ਨੌਰੇਵਾਲ ਦੀ ਪਤਾ ਨਹੀਂ ਕਿੱਧਰੋਂ ਘੁੰਮ ਕੇ ਜਾਂਦੀ ਹੈ ਅਤੇ ਇਸ ਕਰਕੇ ਇੱਥੇ ਬਹੁਤ ਗੰਦ ਪਿਆ ਹੋਇਆ ਪਰ ਖੇਤ ਦੇਖੋ ਕਿੰਨੇ ਪਿਆਰ ਸਾਡੇ ਇੱਥੇ ਸਾਡੇ ਵੀਰ ਸਾਡੇ ਕਿਸਾਨ ਸਾਡੇ ਦੋਸਤ ਇੱਥੇ ਆਪਣੀਆਂ ਫਸਲਾਂ ਬੀਜਦੇ ਹਨ ਜਿਹਦੇ ਕੋਲ ਤੁਹਾਨੂੰ ਰੋਟੀ ਮਿਲਦੀ ਹੈ। ਆਹ ਸਾਡੇ ਪਿੰਡ ਦੇ ਵਿੱਚ ਇੱਕ ਵਾਟਰ ਟੈਂਕ ਬਣਿਆ ਹੋਇਆ ਜਿਹੜਾ ਪਾਣੀ ਦਾ ਟੈਂਕ ਵਾ ਸਾਰੇ ਪਿੰਡ ਦੀ ਸਪਲਾਈ ਇੱਥੋਂ ਪਾਈਪਾਂ ਅਲੱਗ ਅਲੱਗ ਹਰੇਕ ਘਰ ਨੂੰ ਜਾਂਦੀਆਂ ਹਨ ਪਤਾ ਨਹੀਂ ਕਿੰਨੇ ਪੈਸੇ ਲੈਂਦੇ ਹਨ ਪਰ ਕਿੰਨਾ ਸੌਖਾ ਹੈ ਨਹੀਂ ਤਾਂ ਹਰੇਕ ਨੂੰ ਘਰ ਵਿੱਚ ਪੰਪ ਲਵਾਉਣਾ ਪੈਂਦਾ ਹੈ ਅਤੇ ਆਹ ਜਿਹੜੀ ਆ ਇਹਦੀ ਟੈਂਕੀ ਬਣਾਈ ਵਾਟਰ ਟੈਂਕੀ ਇਟ ਸਪਲਾਈ ਵਾਟਰ ਟੂ ਐਵਰੀ ਹਾਊਸ ਹਰੇਕ ਦੇ ਘਰ ਨੂੰ ਇਹ ਪਾਣੀ ਦਿੰਦੀ ਹੈ ਅਤੇ ਇਹਦੇ ਨਾਲ ਬਹੁਤ ਹੀ ਵਧੀਆ ਚੀਜ਼ ਹੈ। ਤੁਹਾਨੂੰ ਇਕੱਲੇ ਇਕੱਲੇ ਨੂੰ ਘਰ ਪੈਸੇ ਖਰਚ ਦੀ ਲੋੜ ਨਹੀਂ ਕਦੀ ਬੋਰ ਕਰਾਓ ਕਦੀ ਨਲਕਾ ਲਵਾਓ ਕਦੀ ਬਾਹਰੋਂ ਲੈ ਕੇ ਆਓ ਤੋ ਇਹ ਜਿਹੜਾ ਪਾਣੀ ਬਹੁਤ ਵਧੀਆ ਸਾਫ਼ ਸੁਥਰਾ ਵਾ। ਕੁਟੀਆ ਹੈ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸਾਰੇ ਲੋਕ ਇੱਥੇ ਆਉਂਦੇ ਸਨ ਹੁਣ ਵੀ ਆਉਂਦੇ ਹਾਂ ਹੁਣ ਤਾਂ ਬਹੁਤ ਤਰੱਕੀ ਕਰ ਗਈ ਹੈ ਉਸ ਵੇਲੇ ਕੋਈ ਗੇਟ ਵਗੈਰਾ ਨਹੀਂ ਸੀ ਓਪਨ ਸੀਗਾ ਅਤੇ ਇਹਦੇ ਵਿਚਾਲੇ ਜਿੱਥੇ ਸਾਡਾ ਗੋਰਾ ਇੱਥੇ ਜਿਹੜਾ ਬੋਰਡ ਦਾ ਦਰਖਤ ਹੈ ਇਹਦੇ ਨਾਲ ਇੱਕ ਛੋਟੀ ਜਿਹੀ ਖੂਹੀ ਹੁੰਦੀ ਸੀ ਜਿਹੜੇ ਕਿ ਲੋਕ ਉੱਥੇ ਪਾਣੀ ਭਰ ਕੇ ਪੀਂਦੇ ਸੀ ਨਾਲੇ ਚੜ੍ਹਾ ਸੀ ਅਤੇ ਹੁਣ ਅਸੀਂ ਤੁਹਾਨੂੰ ਇਹਦਾ ਇਤਿਹਾਸ ਸਾਡੇ ਵੀਰ ਗੁਰਨਾਮ ਸਿੰਘ ਜਿਹੜੇ ਗੁਰਦੁਆਰਾ ਸਾਹਿਬ ਦੇ ਸਕੱਤਰ ਆ ਉਹ ਆ ਰਹੇ ਹਨ ਅਤੇ ਉਹ ਤੁਹਾਨੂੰ ਇਹਦਾ ਐਕਸਪਲੇਨ ਬਣਾ ਸਕਦੇ। ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ ਇਹ ਕੁਟੀਆ ਸਾਹਿਬ ਦੀ ਕੀ ਮਹੱਤਤਾ ਹੈ ਇਹ ਕਿੱਦਾਂ ਬਣਿਆ ਕਿਹੜੇ ਬੇਸੇ ਬਣਿਆ ਅਸੀਂ ਕਿਉਂ ਉੱਥੇ ਮੱਥਾ ਟੇਕਦੇ ਹਾਂ ਕਿਉਂ ਪੁੱਛਦੇ ਥੋੜ੍ਹੇ ਜੇ ਤੁਹਾਨੂੰ ਹਿਸਟਰੀ ਹੈ ਤਾਂ ਭਾਈ ਸਾਹਿਬ ਮੈਂ ਬੇਨਤੀ ਹਾਂ ਜੋ ਸਰ ਅਮਰਜੀਤ ਸਿੰਘ ਨੇ ਪੁੱਛਣਾ ਕੀਤਾ ਵੀ ਕੁਟੀਆ ਕਦੋਂ ਬਣੀ ਹਾਂਜੀ ਇਹ ਤਕਰੀਬਨ 150 ਸਾਲ ਪਹਿਲਾਂ ਭਾਈ ਸਿੰਘ ਇੱਥੇ ਇੱਕ ਢਾਈ ਕੁਟੀਆ ਸੀ ਜਿਹਨੂੰ ਢਾਈ ਕੁਟੀਆ ਕਹਿੰਦੇ ਸੀ ਉੱਥੇ ਇੱਕ ਛੱਪੜ ਬਣਾ ਕੇ ਆਦ ਉਦਾਸੀ ਸੰਤ ਰਹਿੰਦਾ ਸੀ ਬਾਬਾ ਸ੍ਰੀ ਚੰਦ ਗੁਰੂ ਨਾਨਕ ਸਾਹਿਬ ਦੇ ਸਪੁੱਤਰ ਦਾ ਉਦਾਸੀ ਆਈ ਸੀ ਅੱਛਾ ਜੀ ਉਦਾਸੀਆਂ ਵਿੱਚ ਸੀ ਜੇ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਸੀ ਹਾਂਜੀ ਉਹ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਸੀ ਨਾਲੇ ਉਹਨਾਂ ਦੇ ਸਪੁੱਤਰ ਦਾ ਜਾਣੀ ਉਹ ਪਾਸ਼ਕ ਸੀ ਲੜੀ ਉਦਾਸੀ ਸੰਤ ਉਦਾਸੀ ਸੰਪੁਰ ਦਾ ਬਾਬਾ ਸ੍ਰੀ ਚੰਦ ਉਹਨਾਂ ਨੇ ਵੇਚਿਆ ਕਿ ਬਾਅਦ ਵਿੱਚ ਇਸ ਜਗ੍ਹਾ ਕੇ ਇੱਕ ਹਲਟੀ ਲਾਈ ਤੇ ਨਾਲੇ ਖਾਲ ਬਣਾਈ ਪਾਣੀ ਹਲਟੀ ਖੂਹੀ ਵੀ ਹੁੰਦੀ ਛੋਟੀ ਖੂਹੀ ਔਰ ਖਾਲ ਬਣਾਈ ਇੱਕ ਪਿੱਪਲ ਤੇ ਬੋਹੜ ਦਾ ਦਰਖਤ ਲਾਇਆ ਤੇ ਨਾਲ ਹੀ ਉੱਤਰ ਵੱਲ ਦੇ ਪਾਸੇ ਪੂਰਬ ਵੱਲ ਦੇ ਪਾਸੇ ਟੂਟੀਆਂ ਸੀ ਹਾਂਜੀ ਹਾਂਜੀ ਤੇ ਨਾਲ ਇੱਕ ਥੋੜਾ ਜਿਹਾ ਛੱਪੜ ਸੀ ਨੀਵਾਂ ਜਗ੍ਹਾ ਜਿੱਥੇ ਪਾਣੀ ਡਿੱਗਦਾ ਸੀ ਹਾਂਜੀ ਹਾਂਜੀ ਤੇ ਉਹ ਇੱਥੇ ਰਹੇ ਆ ਉਹ ਗਊਆਂ ਦਾ ਜ਼ਿਆਦਾ ਕਰਕੇ ਚਾਰਨੇ ਦਾ ਜਾਂ ਉਹਨਾਂ ਦਾ ਦੁੱਧ ਲੈਣ ਦਾ ਇੱਥੇ ਆਪਣਾ ਗੁਜ਼ਾਰਾ ਸੀ ਉਹਦਾ ਤੇ ਪਿੰਡ ਤੋਂ ਕਰੀਬ 3 ਏਕੜ 4 ਏਕੜ ਦੇ ਅਸੀਂ ਖੜ੍ਹੇ ਹਾਂ ਤੇ ਉਹ ਇਸ ਜੰਗਲ ਵਿੱਚ ਪਹਿਲਾਂ ਜੰਗਲ ਹੁੰਦੇ ਸੀ ਚਰਾਂ ਜਿੱਥੇ ਪਸ਼ੂ ਚਰਦੇ ਹਨ ਜਿੱਦਾਂ ਚਿੜੀ ਕਹਿੰਦੇ ਆ ਵਫ਼ਾਦਾਰ ਮਾਲਕ ਦੇ ਹੁੰਦੇ ਆ ਉਹ ਫਿਰ ਦੁੱਧ ਚੋਣ ਦੇ ਟਾਈਮ ਆ ਜਾਂਦੇ ਸੀ ਕੁਛ ਉਹਨੀ ਸੇਫਟੀ ਵਾਸਤੇ ਪੁਰਾਣਾ ਸਮਾਂ ਸੀ
ਤੇ ਝੁੱਗੀ ਚੌਪੜੀ ਦਾ ਸਮਾਂ ਜੀ ਜੀ ਤੇ ਕੁਛ ਕੁੱਤੇ ਇੱਕ ਦੋ ਚਾਰ ਰੱਖੇ ਹੁੰਦੇ ਸੀ ਹੈ ਤੇ ਪਿੰਡ ਦੇ ਇਸ ਜਗ੍ਹਾ ਤੇ ਆ ਕੇ ਨਾ ਹੁਣ ਬਾਬਾ ਸ੍ਰੀ ਚੰਦ ਅਤੇ ਬਾਬਾ ਸਿੰਘ ਜੀ ਰੇਖ ਜੀ ਜੀ ਉਹਨਾਂ ਨੂੰ ਯਾਦ ਰੱਖਦੇ ਆ ਤੇ ਹਰ ਸਾਲ ਬਸੰਤ ਮਹੀਨੇ ਵਿੱਚ ਪੰਜ ਸੱਤ ਪਿੰਡ ਦੇ ਖੰਡ ਪਾਠ ਹੁੰਦੇ ਆ ਅੱਛਾ ਜੀ ਤੇ ਗਰਮੀਆਂ ਦੇ ਟਾਈਮ ਵੀ ਗੁਰੂ ਕਾ ਲੰਗਰ ਵਰਤਾਉਂਦੇ ਆ ਜੀ ਤੇ ਡੇਢ ਸਾਲ ਤੁਸੀਂ ਕਹਿੰਦੇ ਡੇਢ ਸਾਲ ਵੇਲੇ ਡੇਢ ਸੌ ਸਾਲ ਉਹ ਤੋਂ ਬਾਅਦ ਜਦੋਂ ਉਹਨਾਂ ਕੋਲ ਚਲੇ ਗਏ ਦੁਨੀਆਂ ਚੋਂ ਉਹ ਤੋਂ ਬਾਅਦ ਗੱਦੀ ਉਹਨਾਂ ਨੇ ਕਿਸੇ ਨੇ ਸਾਂਭੀ ਜਾਂ ਏਦਾਂ ਚੱਲ ਰਿਹਾ ਗੱਦੀ ਕਿਸੇ ਨੇ ਸਾਂਭੀ ਉਹਨਾਂ ਦੇ ਇੱਕ ਗੁਰਭਾਈ ਸੀ ਪਿੰਡ ਰੋਪੜ ਹਾਂਜੀ ਹਾਂਜੀ ਉਹਨਾਂ ਦੇ ਰੋਪੜ ਵਿੱਚ ਜ਼ਿਲ੍ਹਾ ਰੋਪੜ ਵਿੱਚ ਇੱਕ ਗਹਿਲਾ ਪਿੰਡ ਹੈ ਅੱਛਾ ਜੀ ਗਹਿਲੇ ਪਿੰਡ ਦਾ ਇੱਕ ਗੁਰਭਾਈ ਸੀ ਜਿਹੜਾ ਜਮਨਾ ਦਾਸ ਅੱਛਾ ਜੀ ਸੰਬੰਧਿਤ ਤੇ ਉਹ ਆ ਕੇ ਉਹਨਾਂ ਜਦੋਂ ਸੰਸਕਾਰ ਕੀਤਾ ਇੱਥੇ ਤੇ ਉਹਦੀ ਸਮਾਧ ਬਣਾ ਦਿੱਤੀ ਅੱਛਾ ਜੀ ਉੱਥੇ ਲਿਖਿਆ ਇੱਕ ਓਂਕਾਰ ਤੇ ਬਾਅਦ ਵਿੱਚ ਗੁਰਭਾਈ ਜਮਨਾ ਦਾਸ ਆ ਪਿੰਡ ਗਹਿਲਾ ਦੀ ਨਾਲ ਜਿੱਦਾਂ ਕਹਿੰਦੇ ਪੰਚਾਇਤ ਸੰਮਤੀ ਅੱਛਾ ਜੀ ਗੁਰਦੁਆਰਾ ਜੀ ਜੀ ਉਹਨਾਂ ਨੇ ਆ ਕੇ ਸਮਾਧ ਬਣਾ ਦਿੱਤੀ ਤੇ ਵੀ ਸਾਡਾ ਇਹ ਸੰਬੰਧਿਤ ਸਾਧੂ ਹੈ ਉਹਨਾਂ ਦਾ ਗੁਰਭਾਈ ਸੀ ਜਮਨਾ ਦਾਸ ਉਹ ਪੱਥਰ ਕਰੀਬ ਇਹ 90 ਸਾਲ ਤੋਂ ਮੈਨੂੰ ਨਜ਼ਰ ਆਉਂਦਾ ਉੱਪਰ ਲੱਗਾ ਹੋਇਆ ਬਹੁਤ ਵਧੀਆ ਤੇ ਬਾਕੀ ਇਹਦਾ ਜਿਹੜਾ ਪਿੰਡ ਨੂੰ ਆਉਣ ਵਾਲਾ ਰਾਹ ਸੀ ਇਹ ਆਮ ਜਿਹੜੇ ਪਹਿਲੇ ਪੁਰਾਣ ਕੱਚੇ ਰਾਹ ਹੁੰਦੇ ਸੀ ਹਾਂਜੀ ਹਾਂਜੀ ਜਦ ਪੈਦਲ ਲੋਕੀ ਚੱਲਦੇ ਸੀ ਸਾਈਕਲ ਤੋਂ ਵੀ ਰਗਲ ਹੁੰਦੇ ਖੱਟੇ ਹੁੰਦੇ ਇਹ ਇੱਕ ਇਸ ਹਾਟੀ ਦੇ ਪਾਣੀ ਮੁਸਾਫਰ ਪੀ ਕੇ ਜਾਂਦੇ ਸੀ ਉਹ ਤੋਂ ਗਾਹਾਂ ਜਾ ਕੇ ਜਿਹੜਾ ਦੂਏ ਪਿੰਡ ਦੀ ਹਾਟੀ ਹੁੰਦੀ ਉੱਥੇ ਉਹ ਰਸੈਸ ਕਰਨੀ ਨਾਲੇ ਉਹਨਾਂ ਨੇ ਪਾਣੀ ਪੀਣਾ ਆ ਜਾਓ ਤੁਹਾਨੂੰ ਅੰਦਰੋਂ ਦਿਖਾਓ ਥੋੜ੍ਹਾ ਬਹੁਤ ਨਾਲੇ ਨਾਲ ਨਾਲ ਦੱਸੀ ਜਾਓ ਕੀ ਤੁਹਾਡੀ ਆਵਾਜ਼ ਨਿਕਲ ਕੇ ਆਈ ਹੈ ਇਹ ਮੋਹਨ ਸਿੰਘ ਨੇ ਸਨ ਆਫ ਰੱਖਾ ਸਿੰਘ ਅੱਛਾ ਉਹਨਾਂ ਦੇ ਪਰਿਵਾਰ ਨੇ ਮਿਲ ਕੇ ਇਹਨਾਂ ਦਾ ਲੜਕਾ ਮੋਹਨ ਸਿੰਘ ਦਾ ਜਗੀਰ ਨਜ਼ਰ ਆਉਂਦਾ ਉਹਨਾਂ ਦਾ ਸਥਾਨ ਇਹ ਪਹਿਲਾਂ ਕੁਛ ਖਸਤਾ ਹੱਥ ਸੀ ਤੇ ਉਦੋਂ ਬਾਅਦ ਵਿੱਚ ਢਾ ਕੇ ਉਹਨੂੰ ਇਹ ਚਾਰ ਦੀਵਾਰੀ ਉਹਦੇ ਵਿੱਚ ਆਲੇ ਦੁਆਲੇ ਜਗ੍ਹਾ ਛੱਡ ਕੇ ਤੇ ਪੌੜੀਆਂ ਚਾਰ ਦੀਵਾਰੀ ਆਹੋ ਇਹ ਕਰੀਬ 25 ਫੁੱਟ 28 ਫੁੱਟ ਦਾ ਕ੍ਰੋਸਿੰਗ ਹਾਲ ਹੈ ਇਹਦੇ ਵਿੱਚ ਉਹਨਾਂ ਦੀ ਜਗ੍ਹਾ ਬਣੀ ਸਮਾਧੀ ਜਗ੍ਹਾ ਬਣੀ ਹੋਈ ਹੈ ਅੱਛਾ ਹੋਰ ਦੱਸੋ ਮੈਨੂੰ ਨਾਲ ਆ ਜਿਹੜੀ ਹੈ ਸਾਹਮਣੇ ਨਜ਼ਰ ਆਉਂਦੀ ਗਮਲੇ ਪਏ ਹਨ ਇੱਥੇ ਪਹਿਲਾਂ ਇੱਕ ਡੋਲ ਰੱਖਿਆ ਹੁੰਦਾ ਸੀ ਇਹ ਖੂਹੀ ਹੈ ਹਾਂ ਮੈਂ ਹੀ ਪੁੱਛਣਾ ਸੀਗਾ ਬਸ ਅੱਛਾ ਇਹ ਖੂਹੀ ਹੈ ਇਹ ਖੂਹੀ ਦੀ ਨਿਸ਼ਾਨੀ ਹੈ ਹਾਂ ਅੱਛਾ ਅੱਛਾ ਖੂਹੀ ਇੱਥੇ ਹੁੰਦੀ ਸੀ ਪਹਿਲਾਂ ਇੱਥੇ ਡੋਲ ਰੱਖਿਆ ਹੁੰਦਾ ਸੀ ਡੋਲ ਪਾਣੀ ਤੱਕ ਉਹ ਅੱਛਾ ਅੱਛਾ ਆਹ ਫੋਟੋ ਲੈ ਲਗਾ ਇਹ ਪੁਰਾਣੀ ਖੂਹੀ ਹੈ ਬਹੁਤ ਦੇਰ ਦੀ ਜੋ ਕਿ ਮੈਂ ਕਰੀਬ 80-90 ਸਾਲ ਤੋਂ ਦੇਖ ਰਿਹਾ ਕਿ ਪਹਿਲਾਂ ਇਹ ਕੱਚੇ ਰੂਪ ਵਿੱਚ ਸੀ ਵੀ ਪਾਣੀ ਉੱਪਰ ਹੁੰਦੇ ਸੀ ਹਾਂਜੀ ਹਾਂਜੀ ਕਿ ਪਾਣੀ ਭਰ ਕੇ ਪਾਣੀ ਉੱਤੋਂ ਹੱਥਾਂ ਵਾਲੇ ਬਾਲਣ ਦੇ ਵਿੱਚ ਅੱਛਾ ਮੈਨੂੰ ਇੱਕ ਗੱਲ ਹੋਰ ਦੱਸੋ ਕਿਉਂਕਿ ਅਸੀਂ ਆਹ ਜਿਹੜਾ ਬੋਰਡ ਆ ਇਹ ਉਸੇ ਸਮੇਂ ਦਾ ਆ ਉਹੀ ਜਿਹੜਾ ਪਹਿਲਾਂ ਸੀਗਾ ਕਿ ਨਵਾਂ ਇਹ ਕਰੀਬ ਬੋਰਡ ਜਿਹੜਾ ਹੈਗਾ ਆ ਅੱਜ ਤੋਂ ਮੇਰੇ ਖਿਆਲ 'ਚ ਬਰਾਂਡੇ ਬਣੇ ਵਾ ਇਹ ਇਹ ਲੰਗਰ ਲਈ ਆ ਇਹ ਲੰਗਰ ਵਾਸਤੇ ਪਰਲੇ ਪਾਸੇ ਲੰਗਰ ਪਕਾਉਣ ਵਾਸਤੇ ਸ਼ੈੱਡ ਬਣਿਆ ਅੱਛਾ ਬਣਿਆ ਅੱਛਾ ਠੀਕ ਹੈ ਇਹਦੇ ਨਾਲ ਜਿੱਥੇ ਗਏ ਆ ਰੂਮ ਬਣਿਆ ਆ ਨਾਲ ਹੀ ਜਿਹੜਾ ਰੂਮ ਦੇ ਨਾਲ ਹੋਲ ਬਣਾਉਣਾ ਇਹਨਾਂ ਨੇ ਹਾਂਜੀ ਹਾਂਜੀ ਉਹ ਬਣ ਗਿਆ ਹੈਗਾ ਆ
महाराज जी भीड़ इधर पल्ली पहला स्कूल जो असि पढ़े उस वे स्कूल कच्चे होंगे भेतना खुट्टे स्कूल होंगे क्योंकि मैं भी इतने ही चौथी पास की है उस वेले पक्का स्कूल नहीं सी। उस वेले मैं देखता एक साढ़े को मास्टर होंगे माला तो वो पढ़ाने देसराज जी तो वह तो बाद हौली हौली जो पंचायत आ रही रही उन्हें सारा पैसा इकट्ठा करके इटा ला के ये जरा स्कूल बनाया जिस तरह मैं थोड़ा पहला दसाया कि हूँ इतने नवे टीचर तो कहते पढ़ाई बहुत अच्छी हो रही है तो नाले इतने समार्ट स्कूल बन गया बच्चों जो बैडमिंटन खिलाते हैं गेम खिलाते हैं तो जोड़े आ बच्चे इतने बड़े ही होशियारी बाहर आते उन्हें इस कहते आ गया इतने चक्कर लवेंगे बच्चों मैडम भी मिलेंगे तो यह जो स्कूल आ इतों चौथी तक स्कूल से जी चिक्की पली आई डाक इतने आती सी साडे स्कूल में असी इतों शॉर्ट करके अलग अलग करके हाँ जी बिलिस पोस्ट ऑफ पली ची तो ये जो जिन्हें भी चिट्ठिया इतने आदि सानू मास्टर साहब सानू चिट्ठिया लिफाफा बैग देंदे सी झोला देंदे सी असी वो झोला लैके चिक्की पली छड्डन जाना फिर असी कोट छड्डन जाना हाँ जी हाँ जी तो सानू पढ़ाई का कई बार जब कहते बच्चों का शौक नहीं होंगे सानू फिर दो मेल लैके तो असी इदा लैके जाते रहे मदरसे हाँ पहला इन्होंने मदरसा कहते जो मदरसा लफ्ज है ये मुस्लिम कम्यूनिटी तो है एक 47 तो 35 तो पहला मदरसा से उस वेले जेडे इत्थे अपने टीचर भी सन उन्होंने मुंशी कहते एक हो नौ से हाँ मुंशी से उन्होंने मदरसे के 1945 दसिया कि इतने जरा मौलवी से मौलवी इतने उर्दू भी पढ़ाते सन पंजाबी भी पढ़ाते सन हिंदी नहीं मैंने पता तो चौथी तो स्कूल से उस तो बाद चौथी तो बाद सू जाना पैदा से माल गैला तो पंजवी तो शुरू होंगे सी इस तरह जो लड़किया सियाँ नौरे दे स्कूल स्कूल से जो जे बी टी उन्हें की इतों स्कूल चौथी थी हूँ पता नहीं पंजवी तो ये हूँ स्कूल की प्रोग्रेस करके ये पंजवी तो पढ़ के बच्चे अगे जाते हैं माल गैला जाते हैं पली चिक्की जाते जिते भी पेरेंट्स का दिल करता है उत्थे उन्होंने पढ़ाई के लिए भेजते हैं।